السلام عليكم ورحمة الله وبركاته. الحمد لله نحمده ونستعينه ونستغفره ونعوذ بالله من شرور أنفسنا ومن سيئات أعمالنا، من يهده الله فلا مضل له ومن يضلله فلا هادي له، وأشهد أن لا إله إلا الله وحده لا شريك له، وأشهد أن محمدا عبده ورسوله صلى الله عليه وسلم. أما بعد، الذين ينفقون في السراء، الذين ينفقون أموالهم بالليل والنهار سرا وعلانية فلهم أجرهم عند ربهم ولا خوف عليهم ولا هم يحزنون. پیارے بھائیو، ماشاءاللہ میرے تو پہلے بہت ہی پیارا انداز، بہت ہی خوبصورت واعظ و نصیحت اور پیارے نبی پاک دے پیارے نواسیاں دی شان بیان ہو چکی. مینو سمجھ نہیں آ رہی اس جماعت دی بیان ہو رہا ہے شان اہل بیت، جو حسن و حسین دی بات سنی ہے رضی اللہ تعالی عنہما، وہ بھی اہل بیت. تو جی اگر پیارے علی دی شان دے بارے کہہ رہے ہو تو یہ بھی تے اہل بیت. شان اہل بیت لکھ دینا سی، کانفرنس شان اہل بیت. کانفرنس لکھی ہے عظمت صحابہ، عظمت صحابہ اور ہے، شان اہل بیت اور ہے. ویسے تھے نبیاں تو بعد اس کائنات دے اندر اگر کسی جماعت دی شان ہے تو صحابہ دی. صحابہ دے بارے چ اللہ نے دنیا دے اندر کیا ہے، رضی اللہ، یہ ہر بندے دے بارے چ اللہ نے نہیں کہنا اللہ سانو صاحب نو جنت دے دے وے آمین کوئی نہیں ہونی. مینوں پتہ ہے تسی ادھے ستے ہوئے ہو ادھے جاگتے ہو، تھانو آمین کہنا بھی مصیبت. اللہ انہاں نہیں کہنی، آپ ہی دے دیں. کمال جماعت ہے جنہاں نو جنت دے بارے چ کیا گیا آمین بھی نہیں نکلی منہ وچوں. میں اس واسطے نہ سلام تھوڑے کول لے اچھی، پتہ نہیں تھوڑے متھیا تے لکھیا کھڑا سی یہ چپ چپ دے والے بندے چپ کر کے بیٹھ گئے. یا اللہ چپ کیتی بیٹھے انہوں نے زبردستی تو آپ ہی دے دیں جنت. شکر ہے جی بول پائے. پیارے بھائیو غور کرو، صحابہ دی شان یہ ہے چار جماعتیں ایسی ہیں جنہوں نے تسی کہہ سکتے ہو کہ جنتی ہیں. پوریاں دیا پوریاں جماعتیں چار، پہلی جماعت ہے فرشتیاں دی، فرشتہ کوئی بھی جہنمی نہیں. لا یعصون اللہ ما امرہم ویفعلون ما یؤمرون، انہوں نے کدے رب دے آرڈر دی نافرمانی کیتی نہیں. فرشتیاں دی جماعت جنتری ہے، انبیاء دی جماعت جنتری ہے. کوئی ایسا نبی نہیں ہووے بھی نبی تے جنتی نہ ہوئے. سمجھ آ رہی جے کہ نہیں؟
ਜੇ ਆ ਰਹੀ ਹੈ ਤਾਂ ਸੁਭਾਨ ਅੱਲਾ ਮੁਲਤਾਨ ਗਈ ਹੈ। ਉੱਚੀ ਬੋਲੋ ਸੁਭਾਨ ਅੱਲਾ। ਕਿੰਨਾ ਪਿਆਰਾ ਮੇਰੇ ਭਾਈ ਬਿਆਨ ਕੀਤਾ ਕਸੂਰੀ ਸਾਹਿਬ ਨੇ, ਤਾਂ ਤੁਸੀਂ ਉਦੋਂ ਸੁਭਾਨ ਅੱਲਾ ਨਹੀਂ ਪੜਿਆ, ਹੁਣ ਤੁਸੀਂ ਕਿਦੋਂ ਪੜਨਾ? ਯਾ ਅੱਲਾ ਇਹਨਾਂ ਦੇ ਦਿਲ ਨਰਮ ਕਰ ਦੇ, ਇਹ ਕਿਉਂ ਲੱਕੜ ਹੋ ਗਏ ਕਰੀ ਦੇ। ਉੱਚੀ ਬੋਲ ਕੇ ਆਖੋ ਸੁਭਾਨ ਅੱਲਾ। ਮੈਨੂੰ ਰੱਬ ਨੇ ਕਈ ਵਾਰੀ ਮੱਕਾ ਮਦੀਨਾ ਵਿਖਾਇਆ ਤੇ ਮੈਨੂੰ ਉੱਥੇ ਅੱਲਾ ਨੇ ਤੌਫੀਕ ਦਿੱਤੀ ਜਾਲੀਆ ਦੇ ਅੰਦਰ ਬਿਆਨ ਕਰਨ ਦੀ, ਤੇ ਉਹਨਾਂ ਕੋਲੋਂ ਸੁਭਾਨ ਅੱਲਾ ਮੈਂ ਲੈ ਲਈ ਆਈ ਅਰਬੀਆਂ ਕੋਲੋਂ। ਤੁਸੀਂ ਤਾਂ ਮੇਰੇ ਮੁਲਕ ਦੇ ਲੋਕ ਹੋ ਤੇ ਸ਼ਾਨ ਆਲੇ ਬੈ ਸੁਣਨ ਵਾਸਤੇ ਆਏ ਹੋ, ਤੇ ਜ਼ੌਕ ਦਾ ਇਹ ਹਾਲ ਹੈ, ਸੁਭਾਨ ਅੱਲਾ ਵੀ ਉੱਚੀ ਨਹੀਂ। ਅਗਰ ਤੁਹਾਨੂੰ ਪਿਆਰੇ ਅਹਲੇ ਬੈਤ ਨਾਲ ਪਿਆਰ ਹੈ, ਗੱਜ ਵੱਜ ਕੇ ਸੁਭਾਨ ਅੱਲਾ ਏਡੀ ਉੱਚੀ ਆਖੋ ਸਮਾਨਾਂ ਤੇ ਗੂੰਜ ਪੈ ਜਾਏ। ਆ ਜਾਨ ਤਾਂ ਪੈ ਗਈ ਹੈ, ਜਾਨ ਸ਼ੁਕਰ ਹੈ ਜਾਨ ਪੈ। ਉਂਝ ਉਮੀਦ ਕੋਈ ਨਹੀਂ ਥੋੜ੍ਹੀ ਦੇਰ ਬਾਅਦ ਮੁੜ ਤੁਸੀਂ ਉੱਥੇ ਹੀ ਆ ਜਾਣਾ। ਪਿਆਰੇ ਭਾਈਓ, ਦੂਸਰੀ ਜਮਾਤ ਨਬੀਆਂ ਦੀ ਹੈ, ਸਾਰੇ ਨਬੀ ਜੰਨਤੀ। ਤੀਸਰੀ ਜਮਾਤ ਸਹਾਬਾ ਦੀ ਹੈ, ਸਾਰੇ ਜੰਨਤੀ। ਤੁਸੀਂ ਆਖੋਗੇ ਦਲੀਲ ਕਿਆ ਹੈ? ਰਜ਼ੀ ਅੱਲਾਹੁ ਅਨਹੁਮ ਵਰਜ਼ੂ أولئك حزب الله ألا إن حزب الله هم المفلحون। ਇਹ ਸਾਰੀਆਂ ਸ਼ਾਨਾਂ ਸਹਾਬਾਦੀਆਂ ਨੇ। ਤੁਸੀਂ ਜੰਨਤ ਦੇ ਚਲੇ ਗਏ, ਅੱਲਾ ਤੁਹਾਨੂੰ ਦੇਵੇ ਜੰਨਤ। ਕਈਆਂ ਸਾਲਾਂ ਬਾਅਦ ਅੱਲਾ ਐਲਾਨ ਕਰੇਗਾ, ਓ ਜਨਤੀ ਨਵਾਬੋ, ਓ ਜਨਤੀ ਸ਼ਹਿਜ਼ਾਦਿਓ, ਓ ਫੈਸਲਾਬਾਦ ਦੇ ਜਨਤੀਓ, ਓ ਜਿੱਥੋਂ ਜਿੱਥੋਂ ਵੀ ਆਇਓ, ਅੱਲਾ ਆਖੇਗਾ ਮੈਂ ਤੁਹਾਡੇ ਤੇ ਰਾਜ਼ੀ ਹੋ ਗਿਆ, ਕਦੀ ਨਿਰਾਧ ਹੋਵਾਂਗਾ ਨਹੀਂ। ਇਹ ਨਿਮਾਜ਼ੀਆਂ ਵਾਸਤੇ ਐਲਾਨ, ਕਿਆਮਤ ਤੋਂ ਬਾਅਦ ਹੋਏਗਾ। ਹਾਜੀਆਂ ਦਾ ਐਲਾਨ, ਕਿਆਮਤ ਤੋਂ ਬਾਅਦ ਹੋਏਗਾ। ਮੌਲਵੀਆਂ ਦਾ ਐਲਾਨ, ਕਿਆਮਤ ਤੋਂ ਬਾਅਦ ਹੋਏਗਾ। ਕਾਰੀਆਂ ਦਾ ਐਲਾਨ, ਕਿਆਮਤ ਤੋਂ ਬਾਅਦ ਹੋਏਗਾ। ਇੱਕ ਜਮਾਤ ਐਸੀ ਆਈ ਅਜੇ ਮੱਕੇ ਮਦੀਨੇ ਦੀਆਂ ਗਲੀਆਂ 'ਚ ਚੱਲ ਰਿਹਾ ਹਨ, ਤੇ ਅਰਸ਼ਾਂ ਦਾ ਐਲਾਨ ਹੋ ਰਿਹਾ ਹੈ, ਰਜ਼ੀ ਅੱਲਾ। ਮੈਂ ਸਿਆਬਾ ਤੇ ਰਾਜ਼ੀ ਹੋਵਾਂਗਾ ਨਹੀਂ, ਹੋ ਜਾਵਾਂਗਾ। ਅਗਰ ਅੱਲਾ ਇੰਜ ਵੀ ਕਹਿ ਦਿੰਦਾ, ਉਹ ਸਿਆਬਾ ਮੈਂ ਤੁਹਾਡੇ ਤੇ ਰਾਜ਼ੀ ਹੋ ਜਾਵਾਂਗਾ, ਸਿਆਬਾ ਦੇ ਦਿਲ ਦੇ ਅੰਦਰ ਹੌਸਲੇ ਆ ਜਾਣੇ ਆਣ, ਅੱਲਾ ਅੱਜ ਨਹੀਂ ਤੇ ਕੱਲ ਹੋ ਜਾਏਗਾ, ਪਰਸੋਂ ਹੋ ਜਾਏਗਾ, ਮਹੀਨੇ ਨੂੰ ਹੋ ਜਾਏਗਾ ਰਾਜ਼ੀ, ਸਾਲ ਨੂੰ ਹੋ ਜਾਏਗਾ ਰਾਜ਼ੀ। ਅੱਲਾ ਦੇ ਵਾਅਦੇ ਕਦੀ ਗਲਤ ਨਹੀਂ ਹੁੰਦੇ। ਇੱਕ ਵਕਤ ਆਣਾ ਸੀ ਅੱਲਾ ਨੇ ਨਰਾਜ਼ੀ ਹੋਣਾ ਹੀ ਸੀ, ਲੇਕਿਨ ਮਾਜ਼ੀ ਦਾ ਸੀਗਾ ਬੋਲ ਕੇ ਅੱਲਾ ਨੇ ਇੰਜ ਨਹੀਂ ਕਿਹਾ ਮੈਂ ਸਿਆਬਾ ਤੇ ਰਾਜ਼ੀ ਹੋ ਜਾਵਾਂਗਾ। ਫਰਮਾਇਆ ਰਜ਼ੀ ਅੱਲਾ, ਮੈਂ ਅੱਲਾ ਅਜੇ ਸਿਆਬਾ ਫੌਤ ਵੀ ਨਹੀਂ ਹੋਇਆ, ਅਜੇ ਹਾਣ ਵੀ ਮੱਕੇ ਮਦੀਨੇ ਦੀਆਂ ਗਲੀਆਂ ਦੇ ਅੰਦਰ ਮੁਹੰਮਦ ਦੇ ਸਾਥੀ ਚਲਦੇ ਫਿਰਦੇ ਵੰਦੇ ਆਣ, ਸੋਹਣੇ ਨਬੀ ਦਾ ਦੀਦਾਰ ਕਰਦੇ ਵੰਦੇ ਆਣ, ਤੇ ਅੱਲਾ ਨੇ ਜ਼ਿੰਦਾ ਜਮਾਤ ਨੂੰ ਜੰਤੀ ਵੀ ਕਿਹਾ ਹੈ ਤੇ ਰਾਜ਼ੀ ਹੋਣ ਦਾ ਐਲਾਨ ਵੀ ਕਰ ਛੱਡਿਆ ਹੈ। ਇਹ ਜੇ ਇਸਮ ਤੇ ਸਿਆਬਾ ਜਿਹੜਾ ਤੁਸੀਂ ਮੋਟਾ ਲਿਖਿਆ ਹੋਇਆ ਚਿੱਟੇ ਕਾਗਜ਼ ਤੇ, ਇਹ ਜੇ ਇਸਮ ਤੇ ਸਿਆਬਾ। ਇੱਥੇ ਹੀ ਗੱਲ ਨਹੀਂ, ਅੱਗੇ ਚਲੀਏ। ਕੋਈ ਸੁਨੀਆਂ ਦੀ ਜਮਾਤ, ਕੋਈ ਵਹਾਬੀਆਂ ਦੀ ਜਮਾਤ, ਕੋਈ ਦੇਵਬੰਦੀਆਂ ਦੀ ਜਮਾਤ, ਕੋਈ ਬਰੇਲਵੀਆਂ ਦੀ ਜਮਾਤ, ਕੋਈ ਸ਼ੀਆਂ ਦੀ ਜਮਾਤ, ਕੋਈ ਸੋਹਰਵਰਦੀਆਂ ਦੀ ਜਮਾਤ, ਕੋਈ ਚਿਸ਼ਤੀਆਂ ਦੀ ਜਮਾਤ, ਕੋਈ ਕਾਦਰੀਆਂ ਦੀ ਜਮਾਤ, ਕੋਈ ਬੱਲੇ ਦੀ ਜਮਾਤ, ਕੋਈ ਸ਼ੇਰ ਦੀ ਜਮਾਤ, ਕੋਈ ਤੀਰ ਦੀ ਜਮਾਤ,
ਕੋਈ ਆਜ਼ਾਦ ਜਮਾਤ, ਜਮਾਤਾਂ ਬੜੀਆਂ ਬੜੀਆਂ ਨੇ, ਅੱਲਾ ਦਾ ਮੁਸਲਮਾਨੋ ਇੱਕ ਮੇਰੀ ਵੀ ਜਮਾਤ ਹੈ, ਅੱਲਾ ਤੇਰੀ ਜਮਾਤ ਕਿਹੜੀ ਹੈ? ਅੱਲਾ ਦਾ ਉਲਾਇਕਾ ਹਿਜ਼ਬੁੱਲਾਹ, ਮੇਰੀ ਜਮਾਤ ਸਹਾਬਾ ਦੀ। ਅੱਲਾ ਕੇ ਸੁੰਨੀ ਵੀ ਅੱਲਾ ਦੇ ਬੰਦੇ, ਵਹਾਬੀ ਵੀ ਅੱਲਾ ਦੇ ਬੰਦੇ, ਬਰੇਲਵੀ ਵੀ ਅੱਲਾ ਦੇ ਬੰਦੇ, ਸਾਰੀ ਦੁਨੀਆ ਅੱਲਾ ਦੀ ਹੈ। ਲੇਕਿਨ ਇੱਕ ਐਸੀ ਜਮਾਤ ਹੈ ਜਿਹਨੂੰ ਅੱਲਾ ਨੇ ਆਪਣੀ ਜਮਾਤ ਆਖਿਆ ਹੈ, ਇਹਨੂੰ ਕਿਹਾ ਜਾਂਦਾ ਜੇ ਅਜ਼ਮਤ ਸਹਾਬਾ। ਫਿਰ ਮੇਰੇ ਪਿਆਰੇ ਭਾਈਓ, ਅੱਲਾ ਨੇ ਇੰਜ ਨਹੀਂ ਆਖਿਆ, ਲੱਖ ਸਿਆ ਵੀ ਜੰਤਰੀ ਹੈ, 50,000 ਜੰਤਰੀ ਹੈ, ਜਾਂ 20,000 ਜੰਤਰੀ ਹੈ, 1,25,000 ਸਿਆਪੀ ਹੈ, ਤੇ ਸਾਰੇ ਦਾ ਸਾਰਾ ਜੰਤਰੀ ਹੈ, ਉਹ ਕਿੱਥੇ ਆਉਂਦਾ ਹੈ? ਉਲਾਇਕਾ ਹੁਮੁਲ ਮੁਫਲਿਹੂਨ, ਆਏ ਉਲਮਾ ਬੈਠੇ ਨੇ, ਪੁੱਛ ਲਓ ਕਿਉਂ ਜੀ ਇਹ ਵਾਹਿਗੁਰੂ? ਮੈਂ ਇਹਨਾਂ ਨੂੰ ਰਿਸ਼ਵਤ ਵੀ ਨਹੀਂ ਦਿੱਤੀ, ਮੈਂ ਹੁਣੇ ਹੁਣੇ ਸਵਾਲ ਕੀਤਾ, ਉਹਨਾਂ ਆਖਿਆ ਜਮਾਂ ਦਾ ਸੀਗਾ, ਕੋਈ ਛੋਟਾ ਸਿਆ ਵੀ ਹੈ ਉਹ ਵੀ ਜੰਤਰੀ ਹੈ, ਕੋਈ ਬੜੀ ਉਮਰ ਵਾਲਾ ਹੈ ਉਹ ਵੀ ਜੰਤਰੀ ਹੈ, ਕੋਈ ਬਦਰੀ ਹੈ ਉਹ ਵੀ ਜੰਤਰੀ ਹੈ, ਕੋਈ ਉਹਦ ਵਾਲਾ ਉਹ ਵੀ ਜੰਤਰੀ ਹੈ, ਕੋਈ ਮੁਹਾਜਰ ਹੈ ਉਹ ਵੀ ਜੰਤਰੀ ਹੈ, ਕੋਈ ਅਨਸਾਰੀ ਹੈ ਉਹ ਵੀ ਜੰਤਰੀ ਹੈ, ਕੋਈ ਰੂਮੀ ਹੈ ਉਹ ਵੀ ਜੰਤਰੀ ਹੈ, ਕੋਈ ਫਾਰਸੀ ਹੈ ਉਹ ਵੀ ਜੰਤਰੀ ਹੈ, ਕੋਈ ਹਬਸ਼ੀ ਹੈ ਉਹ ਵੀ ਜੰਤਰੀ ਹੈ। ਇੱਕ ਐਸਾ ਬੰਦਾ ਹੈ ਜਿਹਨੇ ਅਜੇ ਨਮਾਜ਼ ਵੀ ਨਹੀਂ ਪੜ੍ਹੀ, ਕੁਰਾਨ ਵੀ ਨਹੀਂ ਪੜ੍ਹਿਆ, ਹਜ ਵੀ ਨਹੀਂ ਕੀਤਾ, ਇੱਕ ਰਕਤ ਵੀ ਨਹੀਂ ਪੜ੍ਹੀ, ਅਜੇ 5 ਮਿੰਟ ਮੁਹੰਮਦ ਪਾਕ ਦਾ ਦੀਦਾਰ ਹੋਇਆ ਹੈ ਅਤੇ ਕਲਮਾ ਪੜ੍ਹ ਕੇ ਸਿਹਾਬੀ ਬਣਿਆ। ਬਸ ਨਮਾਜ਼ ਕੋਈ ਨਹੀਂ, ਹਜ ਕੋਈ ਨਹੀਂ, ਉਮਰਾ ਕੋਈ ਨਹੀਂ, ਜ਼ਕਾਤ ਕੋਈ ਨਹੀਂ, ਜਿਹਾਦ ਕੋਈ ਨਹੀਂ, ਲੜਨਾ ਕੋਈ ਨਹੀਂ, ਸਖਾਵਤ ਕੋਈ ਨਹੀਂ, ਤਾਜਦ ਕੋਈ ਨਹੀਂ, ਕੋਈ ਅਮਲ ਕੋਈ ਨਹੀਂ। ਤਾਂ ਮੇਰੇ ਨਬੀ ਨੇ ਆਖਿਆ, ਓ ਗਿਰ ਕੇ ਜਿਹੜਾ ਸ਼ਹੀਦ ਹੋ ਗਿਆ ਕਿਸੇ ਜੰਤਰੀ ਵੇਖਣਾ ਨੇ ਤੇ ਇਸ ਬਾਬੇ ਨੂੰ ਵੇਖ ਲਓ। ਵਜ੍ਹਾ ਕੀ ਹੈ? ਨਮਾਜ਼ ਕੋਈ ਨਹੀਂ ਜੰਤਰੀ ਕਿਉਂ, ਹਜ ਕੋਈ ਨਹੀਂ ਜੰਤਰੀ ਕਿਉਂ, ਉਮਰਾ ਕੋਈ ਨਹੀਂ ਜੰਤਰੀ ਕਿਉਂ, ਕੀ ਵਜ੍ਹਾ ਹੈ? ਅਮਲ ਤੇ ਹੈ ਕੋਈ ਨਹੀਂ ਤੇ ਜੰਤਰੀ ਕਿਉਂ? ਉਹਦੇ 'ਚ ਇੱਕ ਹੀ ਅਮਲ ਬਣਿਆ ਸੀ, ਉਹਨੇ ਨਬੀ ਦੇ ਹੱਥ 'ਤੇ ਬੈਤ ਕਰ ਲਈ ਹੈ, ਸਿਹਾਬੀ ਬਣ ਗਿਆ ਹੈ, ਅਜੇ 5 ਮਿੰਟ ਹੋਏ ਨਹੀਂ ਹੈ ਤੇ ਅੱਲਾ ਦੇ ਨਬੀ ਨੇ ਆਖਿਆ ਕਿਸੇ ਦੁਨੀਆ 'ਤੇ ਜੰਤਰੀ ਵੇਖਣਾ ਨੇ ਤੇ ਇਹਨੂੰ ਵੇਖ ਲਓ। ਅਗਲੀ ਗੱਲ ਸੁਣ ਲਓ, ਇਹ ਜੀ ਅਸਮਤ ਸਿਆਪਾ, ਹੋਰ ਗੱਲ ਸੁਣ ਲਓ। ਫਰਮਾਇਆ ਇੱਕ ਬੰਦਾ ਸਾਲ ਇਬਾਦਤ ਕਰਦਾ, 2 ਸਾਲ ਇਬਾਦਤ ਕਰਦਾ, 3 ਸਾਲ ਇਬਾਦਤ ਕਰਦਾ, 20 ਸਾਲ ਇਬਾਦਤ ਕਰਦਾ, 30 ਸਾਲ ਇਬਾਦਤ ਕਰਦਾ, 40 ਸਾਲ ਇਬਾਦਤ ਕਰਦਾ, 50 ਸਾਲ ਇਬਾਦਤ ਕਰਦਾ, 70 ਸਾਲ ਇਬਾਦਤ ਕਰਦਾ, 70 ਸਾਲ ਉਹਦੇ ਇਬਾਦਤ ਦੇ ਗੁਜ਼ਰੇ। ਇੱਕ ਵਾਰ ਇੱਕ ਇਹ ਬੰਦਾ ਹੈ ਜਿਹਨੇ 70 ਸਾਲ ਅੱਲਾ ਦੀ ਇਬਾਦਤ ਗੁਜ਼ਾਰੇ, ਕਿਹੜੀ ਸ਼ਾਨ ਹੈ! 70 ਸਾਲ ਰੋਜ਼ਾ ਰੱਖਦਾ ਰਿਹਾ, 70 ਸਾਲ ਕੁਰਾਨ ਪੜ੍ਹਦਾ ਰਿਹਾ, 70 ਸਾਲ ਜਿਹਾਦ ਕਰਦਾ ਰਿਹਾ, 70 ਸਾਲ ਉਮਰੇ ਕਰਦਾ ਰਿਹਾ, 70 ਸਾਲ ਨਫਲ ਪੜ੍ਹਦਾ ਰਿਹਾ, 70 ਸਾਲ ਇਸ਼ਰਾਕਾਂ ਪੜ੍ਹਦਾ ਰਿਹਾ, 70 ਸਾਲ ਤਜਦਾਂ ਪੜ੍ਹਦਾ ਰਿਹਾ, 70 ਸਾਲ ਅੱਲਾ ਤਾਲਾ ਦੇ ਰਸਤੇ 'ਤੇ ਗੁਰਾਬਾਂ ਨੂੰ ਦਿੰਦਾ ਰਿਹਾ। ਕਿੱਡਾ ਵੱਡਾ ਅਮਲ ਹੈ! ਸੁਬਹਾਨ ਅੱਲਾ ਦਾ ਪੜ੍ਹੋ, ਜੁਮਲਾ ਲੈ ਲਓ, ਹੱਥ ਖੜਾ ਕਰਕੇ ਉੱਚੀ ਬੋਲ, ਸੁਬਹਾਨ ਅੱਲਾ। ਇਹ ਤੂੰ ਮੈਂ ਅਗਰ ਤੇਰਾ ਮੇਰਾ ਇਹ ਹਾਲ ਹੋਵੇ, ਏਡਾ ਵੱਡਾ ਅਮਲ ਹੈ, 17 ਸਾਲਾਂ ਦੇ ਅੰਦਰ ਸੂਦ ਕੋਈ ਨਹੀਂ, 17 ਸਾਲਾਂ ਦੇ ਅੰਦਰ ਜੁਰਮ ਕੋਈ ਨਹੀਂ, 17 ਸਾਲਾਂ ਦੇ ਅੰਦਰ ਝੂਠ ਕੋਈ ਨਹੀਂ, 17 ਸਾਲਾਂ ਦੇ ਅੰਦਰ ਬੇਨਿਮਾਦ ਕੋਈ ਨਹੀਂ, 17 ਸਾਲਾਂ ਦੇ ਅੰਦਰ ਕੋਈ ਜੁਰਮ ਕੋਈ ਨਹੀਂ, ਇਬਾਦਤ ਹੀ ਇਬਾਦਤ ਹੈ। ਭਲਾ ਕਿੰਨੀ ਪਾਕ ਜ਼ਿੰਦਗੀ ਹੈ! ਕਿੱਡੇ ਉੱਚੇ ਅਮਲਾਂ ਵਾਲਾ ਇਹ ਬੰਦਾ ਹੋਏਗਾ ਜਿਹਨੇ 1.25 ਸਦੀ ਅੱਲਾ ਦੀ ਇਬਾਦਤ ਗੁਜ਼ਾਰੀ ਹੈ। ਫਰਮਾਇਆ ਇੱਕ ਪਾਸੇ ਇਹ ਬੰਦਾ ਹੈ, ਇੱਕ ਪਾਸੇ ਇਹ ਬੰਦਾ ਹੈ, ਇੱਕ ਪਾਸੇ ਨਬੀ ਦਾ ਸਿਹਾਬੀ ਹੈ,
ਕਿਨੇ ਇੱਕ ਮਿੰਟ ਨਬੀ ਦਾ ਚਿਹਰਾ ਵੇਖਿਆ ਕਲਮੇ ਦੀ ਹਾਲਤ ਦੇ ਅੰਦਰ, ਫਰਮਾਇਆ ਦਾ ਇੱਕ ਮਿੰਟ ਦਾ ਵੇਖਣਾ 70 ਸਾਲ ਦੀ ਇਬਾਦਤ ਤੋਂ ਅਫਜ਼ਲ ਹੈ। ਇਹਨੂੰ ਕਿਹਾ ਜਾਂਦਾ ਜੀ ਅਜ਼ਮਤ। ਲੇਕਿਨ ਮੇਰੇ ਜ਼ਿੰਮੇ ਇਹ ਮੌਜੂ ਨਹੀਂ, ਮੇਰੇ ਜ਼ਿੰਮੇ ਮੌਜੂ ਹੈ ਹਾਏ ਸੋਹਣੇ ਨਬੀ ਪਾਕ ਦਾ ਇੱਕ ਯਾਰ ਹੈ, ਸੋਹਣੇ ਨਬੀ ਦਾ ਦਮਾਦ ਹੈ, ਜਿੰਦਾ ਨਾਮ ਹੈ ਜਨਾਬੇ ਅਲੀ ਰਜ਼ੀ ਅੱਲਾਹ ਤਾਲਾ। ਹਾਏ ਕੌਣ ਅਲੀ? ਸੋਹਣੇ ਨਬੀ ਦਾ ਦਮਾਦ ਅਲੀ, ਕੌਣ ਅਲੀ? ਮੇਰੇ ਨਬੀ ਦਾ ਯਾਰ ਅਲੀ, ਕੌਣ ਅਲੀ? ਹਾਫਜ਼ ਕੁਰਾਨ ਅਲੀ, ਕੌਣ ਅਲੀ? ਗਹਿਰਾ ਮੁਫਸਰ ਕੁਰਾਨ ਅਲੀ, ਕੌਣ ਅਲੀ? ਖਤਾਬਤ ਦਾ ਸ਼ਾਹ ਸਵਾਰ ਅਲੀ, ਕੌਣ ਅਲੀ? ਦੁਨੀਆ ਮੇ ਰਿਆਜ਼ੀ ਤੇ ਗ੍ਰੈਮਰ ਦੀ ਇਬਤਦਾ ਕਰਨ ਵਾਲਾ ਅਲੀ, ਕੌਣ ਅਲੀ? ਫਤਿਹ ਖੈਬਰ ਅਲੀ, ਕੌਣ ਅਲੀ? ਹਸਨ ਹੁਸੈਨ ਦਾ ਬਾਪ ਅਲੀ, ਕੌਣ ਅਲੀ? ਅੰਮੀ ਫਾਤਮਾ ਦੇ ਸਿਰ ਦਾ ਤਾਜ ਅਲੀ, ਕੌਣ ਅਲੀ? ਤਕਵੇ ਤਹਾਰਾ ਦਾ ਬਾਦਸ਼ਾਹ ਅਲੀ, ਕੌਣ ਅਲੀ? ਉਹ ਤਮਾਮ ਮੁਸਲਮਾਨਾਂ ਦੀ ਦਿਲ ਦਾ ਬਹਾਰ ਅਲੀ। ਮੇਰੇ ਜ਼ਿੰਮੇ ਸ਼ਾਨੇ ਅਲੀ ਹੈ, ਅੱਜ ਅਲੀ ਅਲੀ ਹੋ ਜਾਏ, ਅਲੀ ਅਲੀ। ਅੱਲਾ ਇੱਕ ਗਲਤੀ ਕੀਤੀ ਨੇ ਜਿਹੜਾ ਟਾਈਮ ਵਾਹਵਾ ਲੇਟ ਦਿੱਤਾ ਨੇ, ਬੁਲਾ ਜਲਦੀ ਲਿਆ ਨੇ ਤੇ ਟਾਈਮ ਲੇਟ। ਪਿਆਰੇ ਦੋਸਤੋ ਮੇਰੇ ਭਾਈ ਉਹਦਾ ਗੌਰ ਕਰਿਆ ਹੈ, ਇੱਕ ਸ਼ਾਨ ਹੈ ਸ਼ਾਨ ਸਿਹਾਬਾ, ਇੱਕ ਸ਼ਾਨ ਹੈ ਸ਼ਾਨ ਅਹਿਲੇ ਬੈਤ। ਜ਼ਰਾ ਗੌਰ ਕਰਿਆ ਮੇਰੀ ਗੁਫ਼ਤਗੂ ਨੂੰ, ਗੌਰ ਨਾ ਸੁਣਨਾ ਹੈ। ਅਗਰ ਸ਼ਾਨ ਸਿਹਾਬਾ ਬਿਆਨ ਕਰਾਂਗੇ, ਉਸ ਸ਼ਾਨ ਦੇ ਅੰਦਰ ਮੇਰਾ ਅਲੀ ਆਏਗਾ, ਕਿਉਂਕਿ ਸਿਹਾਬੀ ਕਿਹਾ ਜਾਂਦਾ ਉਹਨੂੰ ਜਿੰਨੇ ਇਸਲਾਮ ਦੀ ਹਾਲਤ ਦੇ ਅੰਦਰ ਪੂਰੀ ਉਮਰ ਗੁਜ਼ਾਰੀ ਹੋਵੇ ਇਸਲਾਮ ਮੇ, ਸੋਹਣੇ ਨਬੀ ਦੇ ਸਾਹਮਣੇ ਉਹਨੂੰ ਕਿਹਾ ਜਾਂਦਾ ਸਿਹਾਬੀ। ਤੇ ਪਿਆਰੇ ਅਲੀ ਵੀ ਸਿਹਾਬੀ ਐਣ, ਜਿਤਣੀਆਂ ਸ਼ਾਨਾਂ ਵਾਲੀਆਂ ਕੁਰਾਨ ਕਰੀਮ ਨੇ ਐਤਾ ਬਿਆਨ ਕੀਤੀਆਂ ਨੇ, ਪਤਾ ਸਿਹਾਬਾ ਦੀ ਸ਼ਾਨ ਦੇ ਕਿੰਨੀਆਂ ਆਯਾਤ ਨੇ। ਟੁਰਪ ਕਰਮ ਵਾਲਿਆ ਹੁਣ ਬਕਾਇਆ ਵੀ ਟੁਰਨਗੇ, ਤੈਨੂੰ ਸਾਰਿਆਂ ਦਾ ਸਵਾਬ ਮਿਲ ਸੀ। ਇਹ ਪ੍ਰੋਗਰਾਮਾਂ ਦੇ ਅੰਦਰ ਹੁੰਦਾ ਜਿਹੜਾ ਇੱਕ ਟੁਰਦਾ ਮੁੜ ਸਾਰੀ ਦੁਨੀਆ ਟੁਰਦੀ। ਮੈਂ ਇੱਕ ਜਗ੍ਹਾ 'ਤੇ ਤਕਰੀਰ ਕਰਨ ਗਿਆ, ਬੈਠਾ ਬੈਠਾ, ਅੱਜ ਤਾਂ ਤੁਸੀਂ ਮੈਨੂੰ 11:45 ਟਾਈਮ ਦਿੱਤਾ ਹੈ, ਉਹਨਾਂ ਦਿੱਤਾ 2:45। ਨਾ ਮੰਜਾ, ਨਾ ਬਿਸਤਰਾ, ਨਾ ਕੋਈ ਮਤਲਬ ਹੈ, ਬਸ ਆਕੜ ਕੇ ਬੈਠਾ ਰਿਹਾ। ਬਿਲਾ ਤਖੀਰ, ਬਿਲਾ ਤਖੀਰ, ਬਿਲਾ ਤਖੀਰ ਹੁੰਦਾ ਰਿਹਾ। ਉਹ ਬਿਲਾ ਤਖੀਰ ਦਾ ਟਾਈਮ ਆਇਆ, ਬਿਲਾ ਤਖੀਰ 2:45। ਸੁਭਾਨ ਅੱਲਾਹ ਤਾਂ ਠੀਕ ਹੈ, ਲੇਕਿਨ ਇਹ ਕੋਈ ਗਲਤ ਨਹੀਂ। ਅੱਛਾ, ਬਿਲਾ ਤਖੀਰ ਦਾ ਟਾਈਮ 2:45 ਆਇਆ ਤਾਂ ਇੱਕ ਨਾ ਬੰਦਾ ਉੱਠ ਗਿਆ, ਜਾਂ ਖੁਤਬਾ ਪੜਿਆ ਉੱਠ, ਜਿਵੇਂ ਆ ਮੁੰਡਾ ਉੱਠਿਆ। ਮੈਂ ਆਖਿਆ ਕਿੱਥੇ ਚਲੇ ਗਏ ਉਹ ਬਾਦਸ਼ਾਹ? ਮੈਂ ਬਹਿ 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 ਕੇ ਅੱਖਾਂ ਵੀ ਸੁਜਾ ਬੈਠਾ ਤੇ ਕਮਰ ਹੋ ਗਈ ਤਖਤੇ ਧਰਾਂ, ਹੁਣ ਤੂੰ ਕਿੱਥੇ ਜਾ ਰਿਹਾ? ਆਂਦਾ ਜੀ ਬਾਦਸ਼ਾਹ ਮਜਬੂਰੀ ਬੜੀ ਬਣ ਗਈ ਹੈ। ਮੈਂ ਘੜੀ ਨੂੰ ਵੇਖਿਆ, ਮੈਂ ਕਿਹਾ 2:45 ਕਿਹੜੀਆਂ ਮਜਬੂਰੀਆਂ ਆ ਗਈਆਂ ਤੈਨੂੰ? ਆਂਦਾ ਜੀ ਮੇਰਾ ਟੁੱਟ ਗਿਆ। ਮੈਂ ਕਿਹਾ ਵੁਜ਼ੂ ਟੁੱਟਣਾ ਤਾਂ ਮੇਰਾ ਸੀ, ਜ਼ੋਰ ਤਾਂ ਮੇਰਾ ਲੱਗਦਾ ਪਿਆ ਤੇ ਟੁੱਟਦਾ ਤੇਰਾ ਪਿਆ। ਉਂਝ ਜਾ ਕੇ ਬਈ ਮੈਂ ਥੱਕ ਗਿਆ, ਜ਼ਰਾ ਰੈਸਟ ਰੁਸਟ ਮਾਰਾਂ ਵਾ। ਲੇਕਿਨ ਇੱਕ ਹੋਰ ਮੈਂ ਤੁਹਾਨੂੰ ਗੱਲ ਨਿੱਕੀ ਜਿਹੀ ਕਰਾਂ, ਇੱਕ ਹੋਰ ਛੋਟੀ ਜਿਹੀ ਗੱਲ। ਮੈਨੂੰ ਵੀ ਤਕਰੀਬਨ ਕੋਈ 25-30 ਸਾਲ ਹੋਏ ਖੜੇ ਨੇ ਤਕਰੀਰਾਂ ਕਰਨ। ਜਦੋਂ ਮੇਰੇ ਮਜਮੇ 'ਚੋਂ ਕੋਈ ਦਾੜੀ ਮੋਹਨ ਉੱਠਿਆ ਨਾ, ਉਹ ਆਇਆ ਹੈ ਦਾੜੀ ਮੋਹਨ ਆਇਆ ਜ਼ਰੂਰ ਹੈ,
ਤੇ ਦਾੜੀ ਵਾਲਾ ਉੱਠਿਆ, ਉਹ ਕਿਆਮਤ ਤੱਕ ਨਹੀਂ ਵੇਖਿਆ, ਉਹ ਆਇਆ ਹੀ ਨਹੀਂ। ਅੱਲਾ ਜਾਣੇ ਦਾੜੀ ਦੇ ਵਿੱਚ ਅੱਲਾ ਮਾਫ਼ ਕਰੇ ਕੀ ਮਸਲਾ ਹੈ, ਹਾਲਾਂਕਿ ਮੈਂ ਹਾਂ ਮੋਨਿਆਂ ਦੇ ਖਿਲਾਫ਼, ਲੇਕਿਨ ਉਹ ਵਿਚਾਰੇ ਆ ਜਾਂਦੇ, ਹਾਲਾਂਕਿ ਉਹਨਾਂ ਦੀ ਮੈਂ ਧੂੜ ਵੀ ਖਾਈਆਂ ਤਕਰੀਰਾਂ ਪੱਟੀ, ਤੇ ਦਾੜੀ ਮੈਨੂੰ ਪਿਆਰੀ ਬੜੀ ਲੱਗਦੀ, ਉਹ ਪਿਆਰੀ ਦਾੜੀ ਵਾਲਾ ਨਾ ਆਇਆ ਮੁੜ ਕੇ ਕਦੀ ਵੀ। ਹੁਣ ਮੈਨੂੰ ਡਰ ਹੈ ਵੀ ਤੁਸੀਂ ਕਦੋਂ ਉੱਠੀਣਾ ਤੇ ਕਾਹੇ ਕਾਹੇ ਉੱਠੀਣਾ, ਮੈਂ ਗੌਰ ਰੱਖਾਂ। ਅੱਲਾ ਕਰੇ ਸੁਭਾਨ ਲਈ ਹੋਵੇ, ਸਭ ਕਹੋ ਸੁਭਾਨ ਅੱਲਾ। ਪਿਆਰੇ ਦੋਸਤੋ ਮੇਰੇ ਭਾਈਓ, ਅਗਰ ਸ਼ਾਨੇ ਸਿਆਪਾ ਬਿਆਨ ਕਰਾਂਗੇ ਤੇ ਸ਼ਾਨੇ ਸਿਆਪਾ ਦੇ ਅੰਦਰ ਮੇਰੇ ਅਲੀ ਆਉਣਗੇ, ਤੇ ਸਿਹਾਬਾ ਦੇ ਬਾਰੇ ਦੇ ਅੰਦਰ ਕੁਰਾਨ ਕਰੀਮ ਨੇ ਕਿੰਨੀਆਂ ਆਯਾਤ ਆਉਂਦੀਆਂ, ਤਵੱਜੋ ਕਰਿਆ ਹੈ, ਇੱਕ ਸੌ ਨਹੀਂ, 200 ਆਇਤਾਂ ਨਹੀਂ, 300 ਆਇਤਾਂ ਨਹੀਂ, 400 ਆਇਤਾਂ ਨਹੀਂ, 700 ਕੁਰਾਨ ਕਰੀਮ ਦੇ ਅੰਦਰ ਆਯਾਤ ਨੇ ਜੋ ਸ਼ਾਨੇ ਸਿਹਾਬਾ ਬਿਆਨ ਕਰਦੀਆਂ ਨੇ। ਬੜਾ ਲੰਮਾ ਤਵੀਲ ਮੌਸੂ ਹੈ, ਲੇਕਿਨ ਪਿਆਰਿਓ ਜਿਤਣੀਆਂ ਕੁਰਾਨੀਆਂ ਯਾਦ ਹੈ ਸਿਹਾਬਾ ਦੀ ਸ਼ਾਨ ਮੈਂ, ਉਹ ਸਾਰੀ ਸ਼ਾਨ ਅਹਿਲੇ ਬੈਤ ਦੀ ਵੀ ਹੈ। ਜਿੰਨੀਆਂ ਹਦੀਸਾਂ ਸਿਹਾਬਾ ਦੀ ਸ਼ਾਨ ਦੇ ਅੰਦਰ ਹੈ ਉਹ ਸਾਰੀਆਂ ਹਦੀਸਾਂ ਅਹਿਲੇ ਬੈਤ ਵੀ ਫਿੱਟ ਹੁੰਦੀਆਂ ਨੇ, ਸੁਣਿਆ ਜਦਰਾ ਗੌਰ ਨਾਲ। ਲੇਕਿਨ ਜਿਹੜੀ ਸ਼ਾਨ ਅਹਿਲੇ ਬੈਤ ਦੀ ਹੈ ਕੁਰਾਨ ਨੇ ਬਿਆਨ ਕੀਤੀ ਹੈ ਯਾ ਨਬੀ ਪਾਕ ਨੇ ਬਿਆਨ ਕੀਤੀ ਹੈ, ਇਹ ਸਿਹਾਬਾ ਦੀ ਨਹੀਂ। ਸਮਝ ਕੋਈ ਨਹੀਂ ਆਈ, ਸੁੱਤੇ ਵੀ ਪਏ ਨੇ, ਸੁਭਾਨ ਅੱਲਾਹ, ਨਹੀਂ ਕੋਈ ਨਹੀਂ ਸਮਝੇ, ਨਹੀਂ ਸਮਝੇ। ਜੋ ਸ਼ਾਨ ਅਹਿਲੇ ਬੈਤ ਦੀ ਹੈ ਉਹ ਸਿਹਾਬਾ ਦੀ ਨਹੀਂ, ਤੇ ਜੋ ਸ਼ਾਨ ਸਿਹਾਬਾ ਦੀ ਹੈ ਉਹ ਅਹਿਲੇ ਬੈਤ ਦੀ ਵੀ ਹੈ। ਪਤਾ ਚੱਲਿਆ ਅਜ਼ਮਤ ਸਿਹਾਬਾ ਔਰ ਹੈ, ਸ਼ਾਨ ਅਹਿਲੇ ਬੈਤ ਔਰ ਹੈ। ਆਓ ਜ਼ਰਾ ਸੁਣਿਆ ਜੇ ਅੱਜ ਨੀਆਂ ਗੱਲਾਂ ਮੇਰੇ ਤੋਂ ਪਹਿਲੇ ਪਿਆਰੇ ਹਬੀਬੁਰ ਰਹਿਮਾਨ ਨੇ ਕੀਤੀਆਂ ਨੇ। ਇਮਾਨ ਨਾ ਦੱਸੋ ਇਹ ਸਿਆਪਾ ਦੇ ਅੰਦਰ ਕੋਈ ਨਹੀਂ, ਉਹ ਅਲੱਗ ਸ਼ਾਨਾਂ ਨੇ, ਲੇਕਿਨ ਜਿਤਣੀਆਂ ਸ਼ਾਨਾਂ ਸਿਹਾਬਾ ਦੀਆਂ ਨੇ ਉਹ ਸਾਰੀਆਂ ਸ਼ਾਨਾਂ ਅਹਿਲੇ ਬੈਤ ਦੀਆਂ ਵੀ ਨੇ। ਪਿਆਰੇ ਭਾਈਓ ਬੜੀ ਸ਼ਾਨ ਹੈ ਅਹਿਲੇ ਬੈਤ ਦੀ, ਤਵੱਜੋ ਜ਼ਰਾ ਕਰਿਆ ਤਵੱਜੋ। ਮੇਰੇ ਸੋਹਣੇ ਅਲੀ ਰਜ਼ੀ ਅੱਲਾਹ ਤਾਲਾ ਨੂੰ ਗੌਰ ਕਰਿਆ ਹੈ, ਪਿਆਰੇ ਨਬੀ ਨੇ 40 ਸਾਲ ਗੁਜ਼ਾਰੇ ਮੱਕੇ ਦੇ ਅੰਦਰ, ਜਦੋਂ ਨਬੂਵਤ ਮਿਲੀ ਹੈ ਅੱਜ ਮੇਰੇ ਨਬੀ ਨੇ ਨਬੂਵਤ ਦਾ ਐਲਾਨ ਕੀਤਾ ਤੇ ਕੀ ਆਖਿਆ ਹੈ, ਓ ਲੋਗੋ ਮੈਨੂੰ ਸੱਚਾ ਪਾਇਆ ਨੇ ਜਾਂ ਝੂਠਾ ਪਾਇਆ ਨੇ, ਤੇ ਸਾਰੇ ਕਹਿਣ ਲੱਗੇ ਤੁਹਾਨੂੰ ਅਸੀਂ ਅੱਜ ਦਾ ਨਹੀਂ 40 ਸਾਲ ਹੋ ਗਏ ਪਰਖਦਿਆ, ਦਿਨ ਵੀ ਵੇਖਿਆ, ਰਾਤ ਵੇਖਿਆ, ਸੁਬਾਹ ਵੇਖਿਆ, ਸ਼ਾਮ ਵੇਖਿਆ, ਗਰਮੀਆਂ 'ਚ ਵੇਖਿਆ, ਸਰਦੀਆਂ 'ਚ ਵੇਖਿਆ, ਲੈ ਲਓ ਨਹਾਰ ਵੇਖਿਆ, 40 ਸਾਲ ਵੇਖਿਆ ਇਹ ਸੋਹਣੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਸਾਡਾ ਤਜਰਬਾ ਹੋ ਗਿਆ ਹੈ ਕਿ ਸੋਹਣੇ ਨਬੀ ਦੀ ਜ਼ਬਾਨ 'ਚੋਂ ਸੱਚ ਤੋਂ ਇਲਾਵਾ ਕਦੀ ਕੁਛ ਨਿਕਲਿਆ ਨਹੀਂ। ਪਿਆਰੇ ਨਬੀ ਨੇ ਫਰਮਾਇਆ, ਅੱਛਾ ਜੋ ਮੇਰੇ ਮੂੰਹ ਚੋਂ ਨਿਕਲੇ ਉਹ ਸੱਚ ਹੁੰਦਾ, ਖਜੂ ਸੱਚ ਹੁੰਦਾ, ਪੱਕ ਹੁੰਦਾ, ਹੱਕ ਹੁੰਦਾ। ਫਰਮਾਇਆ ਅਗਰ ਮੈਂ ਇਹ ਗੱਲ ਕਹਾਂ, ਆਏ ਹੁਣੇ ਹੁਣੇ ਮੱਕੇ ਦੀ ਪਹਾੜੀ ਦੇ ਮਗਰੋਂ ਇੱਕ ਲਸ਼ਕਰ ਨਿਕਲੇ ਤੇ ਤੁਹਾਨੂੰ ਮਾਰ ਕਰਕੇ ਤਬਾਹ ਕਰ ਦੇਵੇ, ਆਂਦਣੇ 'ਚ ਹੈ ਤਾਂ ਨਹੀਂ, ਹੈ ਤੇ ਅਮਨ ਵਾਲੀ ਜਗ੍ਹਾ, ਸਾਨੂੰ ਖਤਰਾ ਕੋਈ ਨਹੀਂ, ਇੰਜ ਹੋਣਾ ਕੋਈ ਨਹੀਂ। ਐ ਮੁਹੰਮਦ ਸੱਲਮ ਅਗਰ ਤੁਸੀਂ ਕਹਿ ਛੱਡਿਆ ਸਾਨੂੰ 40 ਸਾਲ ਦਾ ਇਤਨਾ ਯਕੀਨ ਹੋ ਗਿਆ ਹੈ, ਇੰਜ ਹੋ ਕੇ ਰਹੇਗਾ, ਕਿਉਂਕਿ ਤੁਹਾਡੇ ਮੂੰਹ 'ਚੋਂ ਜੋ ਨਿਕਲਣਾ ਹੈ ਉਹ ਹੋ ਜਾਣਾ ਹੈ, ਇੰਨਾ ਯਕੀਨ ਹੈ। ਤੇ ਮੇਰੇ ਨਬੀ ਨੇ ਫਰਮਾਇਆ, ਮੈਂ ਅੱਜ ਇੱਕ ਗੱਲ ਕਰਾਂ, ਸੱਚੀ ਜ਼ਬਾਨ 'ਚੋਂ ਇੱਕ ਗੱਲ ਨਿਕਲੇ ਅਖੇ ਜੇ ਨਿਕਲੇ, ਫਰਮਾਇਆ ਖੂਨ ਤਮਲੀ ਕੁਲ ਆਰਾ ਬਾਬਾ ਲਾਜਮ
ਬੁਸ਼ਾਰਤਾਂ ਵੀ ਦੇ ਛੜੀਆਂ। ਆ ਲਗਾ ਤੁਸੀਂ ਆਪ ਆਖਿਆ ਜੋ ਤੁਹਾਡੇ ਮੂੰਹ ਚੋਂ ਨਿਕਲੇ ਸੱਚ ਨਿਕਲਦਾ ਹੈ। ਸਾਡਾ 40 ਸਾਲ ਦਾ ਤਜਰਬਾ ਹੈ, ਅਸੀਂ ਦਿਨ ਰਾਤ ਪਰਖਿਆ ਹੈ, ਤੁਹਾਡੇ ਵਿੱਚ ਹੱਕ ਤੋਂ ਇਲਾਵਾ ਕਦੀ ਕੁਛ ਨਿਕਲਿਆ ਨਹੀਂ। ਤੁਸੀਂ ਸਾਦਕ ਵੀ ਹੋ, ਤੁਸੀਂ ਅਮੀਨ ਵੀ ਹੋ, ਤੁਸੀਂ ਬਹੁਤ ਕੁਛ ਹੋ, ਤੇ ਮੇਰੇ ਮੂੰਹ ਚੋਂ ਨਿਕਲਿਆ ਹੈ। ਇੰਜ ਕਰੋ, ਹਾਜਤ ਰਵਾ ਅੱਲਾ ਤੇ ਰਹਿਬਰ ਤੇ ਰਹਿਨਮਾ ਮੁਹੰਮਦ ਰਸੂਲੁੱਲਾ। ਸਾਰੇ ਮੁਖਾਲਿਫ ਹੋ ਗਏ, ਪੈਰ ਤੇ ਮੁੱਕਰ ਗਏ ਸਾਰੇ। ਕੋਈ ਗੱਲਾਂ ਕਰ ਰਿਹਾ ਹੈ, ਕੋਈ ਐਸੇ ਲਫ਼ਜ਼ ਬੋਲ ਰਿਹਾ ਹੈ। ਇੱਕ ਬੋਲਿਆ, ਕਹਿਣ ਲੱਗਾ, ਜਿੰਨਾ ਉਂਗਲੀਆਂ ਨਾਲ ਸਾਨੂੰ ਅੱਲਾ ਵਾਸਤੇ ਬੁਲਾਇਆ ਨੇ, ਤੁਹਾਡੇ ਹੱਥ ਟੁੱਟ ਜਾਣ। ਪਿਆਰੇ ਨਬੀ ਚੁੱਪਾਂ ਵੱਟ ਗਏ। ਕੋਈ ਵੱਟੇ ਮਾਰ ਰਿਹਾ ਹੈ, ਕੋਈ ਗਾਲਾਂ ਕੱਢ ਰਿਹਾ ਹੈ, ਕੋਈ ਬੁਰਾ ਕਹਿ ਰਿਹਾ ਹੈ। ਪਿਆਰੇ ਨਬੀ ਨੂੰ ਬੜੀ ਪਰੇਸ਼ਾਨੀ ਲੱਗ ਗਈ, ਇਹਨਾਂ ਨੂੰ ਹੋਇਆ ਕੀ ਹੈ? ਇਹਨਾਂ ਨੂੰ ਮੈਂ ਗਾਲ ਨਹੀਂ ਕੱਢੀ, ਇਹਨਾਂ ਨੂੰ ਬੁਰਾ ਨਹੀਂ ਕਿਹਾ, ਮੈਂ ਸਾਰੀ ਉਮਰ ਗੁਜ਼ਾਰੀ, ਇੰਨਾ ਮੰਨੀ ਹੈ ਮੇਰੀ ਜ਼ਿੰਦਗੀ, ਇੱਕ ਲਮਾ ਵੀ ਗਲਤ ਨਹੀਂ, ਮੈਂ ਕਿਸੇ ਦਾ ਬੁਰਾ ਸੋਚਿਆ ਨਹੀਂ, ਮੈਂ ਕਿਸੇ ਨੂੰ ਹੱਥ ਨਾਲ ਤੰਗ ਕੀਤਾ ਨਹੀਂ। 40 ਸਾਲਾਂ ਤੋਂ ਬਾਅਦ ਹੁਣ ਯਕਦਮ ਹੀ ਬਦਲ ਗਏ। ਹਾਏ, ਸੋਹਣੇ ਨਬੀ ਨੂੰ ਇਹ ਬੜਾ ਵੱਡਾ ਗਮ ਲੱਗਿਆ ਤੇ ਪਰੇਸ਼ਾਨੀ ਆ ਗਈ ਮੇਰੇ ਨਬੀ ਤੇ। ਯਕਦਮ ਆਵਾਜ਼ ਆਈ, ਐ ਸੋਹਣੇ ਪਰੇਸ਼ਾਨ ਹੋ, ਅਸ਼ਹਦੁ ਅੱਲਾ ਇਲਾਹਾ ਇੱਲੱਲਾ ਵ ਅਸ਼ਹਦੁ ਅੰਨਾ ਮੁਹੰਮਦਨ ਅਬਦੁਹੁ ਵ ਰਸੂਲੁਹੁ। ਆਵਾਜ਼ਾਂ ਦੋ ਆਈਆਂ, ਇੱਕ ਆਵਾਜ਼ ਦੇਣ ਵਾਲਾ ਮੇਰਾ ਅਬੂ ਬਕਰ, ਦੂਸਰੀ ਆਵਾਜ਼ ਆਈ ਹੈ ਕਲਮੇ ਦੀ, ਸੋਹਣੇ ਅਲੀ ਹੈ। ਹਾਏ, ਸੋਹਣੇ ਅਲੀ ਨੇ ਕਲਮਾ ਪੜਿਆ। ਤਵੱਜੋ ਜ਼ਰਾ ਕਰਿਆ ਤਵੱਜੋ। ਵੈਸੇ ਬੜੀ ਬੜੀ ਸ਼ਾਨ ਹੈ ਸਹਾਬਾ ਦੀ, ਪਰ ਮੇਰੇ ਅਲੀ ਦੀ ਸ਼ਾਨ ਬੜੀ ਹੈ। ਇੱਕ ਗੱਲ ਹੋਰ ਸੁਣ ਲਓ, ਅਲੀ ਉਹ ਹੈ ਜਿਹਦੀ ਪੂਰੀ ਉਮਰ ਇਸਲਾਮ ਚ ਗੁਜ਼ਰੀ ਹੈ, ਇੱਕ ਸਾਲ ਵੀ ਇਸਲਾਮ ਤੋਂ ਅਲੈਦਾ ਨਹੀਂ, 6 ਮਹੀਨੇ ਵੀ ਇਸਲਾਮ ਤੋਂ ਅਲੈਦਾ ਨਹੀਂ, 2 ਮਹੀਨੇ ਵੀ ਇਸਲਾਮ ਤੋਂ ਅਲੈਦਾ ਨਹੀਂ, 1 ਮਹੀਨਾ ਵੀ ਇਸਲਾਮ ਤੋਂ ਅਲੈਦਾ ਨਹੀਂ। ਉਹ ਮੈਂ ਤਾਂ ਇੱਥੇ ਗੱਲ ਕਰਨਾ, 1 ਸੈਕਿੰਡ ਵੀ ਪਿਆਰੇ ਅਲੀ ਦਾ ਇਸਲਾਮ ਤੋਂ ਅਲੈਦਾ ਨਹੀਂ ਗੁਜ਼ਰਿਆ, 1 ਮਿੰਟ ਵੀ। ਤੁਸੀਂ ਆਖੋਗੇ ਕੀ ਦਲੀਲ ਹੈ, ਕਈਆਂ ਨੇ 10 ਸਾਲ ਗੁਜ਼ਾਰੇ ਜੋ ਮੱਕੇ ਵਾਲਿਆਂ ਦਾ ਮਜ਼ਾਬਾ, ਕਈਆਂ ਨੇ 5 ਸਾਲ ਗੁਜ਼ਾਰੇ, ਕਈਆਂ ਨੇ 21 ਸਾਲ ਗੁਜ਼ਾਰੇ, ਲੇਕਿਨ ਇੱਕ ਅਬ ਅਲੀ ਜਿਹਨੇ ਕਿ ਲਮਾ ਵੀ ਇਸਲਾਮ ਤੋਂ ਹਟ ਕੇ ਗੁਜ਼ਾਰਿਆ ਨਹੀਂ ਹੈ। ਤੁਸੀਂ ਆਖੋਗੇ ਦਲੀਲ ਕੀ ਹੈ, ਸੁਭਾਨ ਅੱਲਾ ਤੂੰ ਦੇ ਦੇ ਤੇ ਸ਼ਾਨੇ ਅਲੀ ਦੀ ਦਲੀਲ ਮੈਂ ਦਿੰਨਾ। ਪਿਆਰੇ ਨਬੀ ਨੇ ਫਰਮਾਇਆ, ਬੱਚਾ ਜੋ ਵੀ ਪੈਦਾ ਹੁੰਦਾ ਉਹ ਇਸਲਾਮ ਤੇ ਪੈਦਾ ਹੁੰਦਾ ਹੈ। ਹਜ਼ਰਤ ਅਲੀ ਪੈਦਾ ਹੋਏ ਤੇ ਇਸਲਾਮ ਤੇ ਪੈਦਾ ਹੋਏ। ਅਜੇ ਅਲੀ ਦੀ ਉਮਰ 6 ਸਾਲ ਹੈ, ਅਜੇ ਤੇ ਬਲੂਗਤ ਨੂੰ ਪੜ੍ਹਿਆ ਹੀ ਨਹੀਂ। ਪਿਆਰੇ ਨਬੀ ਨੇ ਫਰਮਾਇਆ, ਜਦੋਂ ਬੱਚਾ ਜਵਾਨ ਹੋ ਜਾਂਦਾ ਹੈ, ਅਗਰ ਮਜੂਸੀਆਂ ਦਾ ਗਾਰ ਹੈ ਉਹ ਮਜੂਸੀ ਬਣ ਜਾਂਦਾ ਹੈ, ਅਗਰ ਯਹੂਦੀਆਂ ਦਾ ਗਾਰ ਹੈ ਉਹ ਯਹੂਦੀ ਬਣ ਜਾਂਦਾ ਹੈ, ਅਗਰ ਹਿੰਦੂਆਂ ਦਾ ਗਾਰ ਹੈ ਉਹ ਹਿੰਦੂ ਬਣ ਜਾਂਦਾ ਹੈ, ਅਗਰ ਮੁਸਲਮਾਨਾਂ ਦਾ ਗਾਰ ਹੈ ਮੁਸਲਮਾਨ ਬਣ ਜਾਂਦਾ ਹੈ। ਉਹ ਪਿਆਰਿਆ, ਹਜ਼ਰਤ ਅਲੀ ਦੀ ਤੇ ਅਜੇ ਬਲੂਗਤ ਵਾਲੀ ਉਮਰ ਹੀ ਨਹੀਂ, ਅਜੇ 6 ਸਾਲ ਉਮਰ ਹੈ, ਤੇ ਮੇਰੇ ਨਬੀ ਨੇ ਨਬੂਆ ਦਾ ਐਲਾਨ ਕਰ ਛੜਿਆ, ਅਜੇ ਇਸਲਾਮ ਦੇ ਵਿੱਚ ਹੀ ਅਲੀ ਹੈ, ਤੇ ਇਹਦੂ ਐਲਾਨ ਕਰ ਛੜਿਆ, ਲਾ ਇਲਾਹਾ ਇੱਲੱਲਾ।
پھر میرے نبی پاک انہوں دے کفیل بنے رہے۔ اوئے حضرت علی رضی اللہ تعالیٰ عنہ شہادت پائی ہے، بچپن بھی اسلام تھے، جوانی بھی اسلام تھے، ہجرت بھی اسلام تھے، شہادت بھی اسلام تھے، پوری عمر دا ایک لمحہ بھی ایسا نہیں میرے علی دا جڑا اسلام تو ہٹ کے گزریا ہوئے۔ شان علی ہے، شان پیارے دوستو میرے بھائی ادھر غور کریا ہے۔ ایک دن میرے سونے نبی صلی اللہ علیہ وسلم نے پیارے علی رضی اللہ تعالیٰ عنہ فرمایا، او ذرا پڑھ لو سبحان اللہ، جملہ بڑا کمال آ رہا ہے، جنوں علی نال پیار نہیں او جنت دا حقدار نہیں۔ او جنت دا حقدار کیویں ہوے؟ میرے نبی نے فرمایا پتہ چلے گا مومن ہوے جڑا علی نال پیار کرے گا، تے منافق ہوے جڑا علی نال بغض رکھے گا، تے منافقاں دا ٹھکانا جہنم ہے تے مومناں دا ٹھکانا جنت ہے۔ جی اگر علی نال پیار نہیں کرو گے تے جنت دے حقدار نہیں بنو گے۔ آئے پیارے دوستو میرے بھائیو ذرا توجہ کریا، ایک دن میرے سونے نبی با نے فرمایا، او میرے سونے پیارے علی رضی اللہ تعالیٰ عنہ میرے قریب آ۔ علی قریب آئے، چند قدم ٹورے رک گئے، فرمایا ہو رہا، چند قدم پھر فرمایا ہو رہا۔ سوال پیدا ہوتا ہے، یا قدم ٹردے ٹردے پیارے علی رضی اللہ تعالیٰ عنہ میرے نبی دے بالکل قریب کیوں نہیں ہوئے؟ اندر اللہ دے نبی نے آگا قریب آ تے میں زیادہ قریب ہو گیا کدے نہ فرمانی نہ ہو جائے۔ قریب ہو کے رک جاندے آن، پھر نبی آڈر کردا، پھر آ جاندے رک جاندے، چار واری بلایا، اتنا قریب ہویا میرا سونا علی رضی اللہ تعالیٰ نا کہ ایک سینا علی دا ہے، دعا سینا میرے نبی دا ہے۔ موڑ اچھی سبحان اللہ چاہیے، حد کھڑا کر کے آخ سبحان اللہ، ایک سینا میرے علی دا ہے تو دعا سینا چودہ طبقہ تو بڑی شان والے میرے سونے محمد پاک دا ہے۔ آج علی دا تے نبی دا سینا کٹھا گیا، جفی پا لئی، اے شان علی بھی ہے تے شان اہل بیت بھی ہے۔ ہن ذرا غور رکھیا جی، اے شان علی بھی ہے، اے شان اہل بیت بھی ہے۔ پیارے علی رضی اللہ تعالیٰ عنہ دی عمر اجے 16 سال ہے، داڑھی اتری نہیں، تے سونے نبی نے فرمایا اس طرح بالکل قریب کر کے جفی پا کے فرمایا، اے علی جی، جی سونے نبی جی، کیا ڈر ہے؟ فرمایا ڈر ہے کہ میرا علی اج تو بعد یمن علاقے دا جج بنے گا، اج تو بعد میرا علی یمن علاقے دا قاضی بنے گا۔ ویسے اتنے قاضی انہوں نے کیا سی، قاضی دا مانا اج دے زمانے دے اندر جج ہے، جج بنے گا۔ کون علی رضی اللہ تعالیٰ عنہ؟ جدو تو دنیا بنی ہے قیامت تک لوگ جج بنتے رہن گے، لیکن 16 سالہ دی عمر دے اندر جج بنن دا شرف حاصل ہویا ہے، تے بنایا کائیں ہے پیارے محمد پاک نے، تے بنیا کون ہے؟ میرا علی دنیا دے اندر اتنی چھوٹی عمر والا جے تک جج کوئی نہیں بنیا، وہ ایک ہی ہے جن دا نام علی ہے۔ ایتھے ہی بس نہیں، پھر علی کمبن لگ گئے، رومن لگ گئے،
سونے نبی نے فرمایا اے میرے یار علی کیوں کمب رہے ہو؟ آدھن عمر تھوڑی ہے عہدہ بڑا بھاری ہے کی بنے گا؟ فرمایا میں اللہ دا نبی دعا دینا سینے دے ہاتھ رکھ کے سونے نبی نے دعاواں دتیاں پیارے علی رضی اللہ تعالیٰ عنہ جج بنے فیصلے کردے رہے ہائے کنی دیر تک جج رہے میرے نبی دے زمانے چ جج رہے میرے صدیق دے زمانے دے اندر جج رہے میرے عمر دے زمانے دے اندر جج رہے پیارے عثمان دے زمانے دے اندر جج رہے عثمان تو بعد تے حکومت سنبھال لئی ہے ساری عمر اتنا لمبا چوڑا عرصہ انہاں نے جج بن کے گزارے ہے ایک دن بھی فیصلہ غلط ہویا ہی نہیں رضی اللہ تعالیٰ عنہ ایک جنگ تے لشکر جا رہے سیابا جا رہے ہیں نبی پاک نو مل مل کے جا رہے ہیں ایک جنگ تے جا رہے ہیں سارے سیابا جا رہے ہیں اہل بیت بھی جاون لگے اہل بیت میرا علی رضی اللہ تعالیٰ عنہ بھی جا رہے ہیں جدو یہ جاویں لگے تے پیارے نبی نے فرمایا علی دو منٹ بیٹھو بٹھا لیا تے دعا کرن لگ گیا میرا نبی اللہ میرے ہاتھ کدی خالی نہیں موڑے نہیں آج تیرے نبی دے ہاتھ اٹھ گئے نے کندے بارے چٹھے آن پیارے علی دے بارے تا چھٹے اللہ اتنا چر میں نبی نو موت نہ دیوی جتنا چر علی جنگ کر کے میرے سامنے واپس غازی بن کے نہ آ جائے اتنا پیار ہے میرے علی نال اتنی شان ہے میرے علی دی اتنا مقام ہے اہل بیت دا سبحان اللہ پیارے دوستو میرے بھائیو ایک دن کسی نے کھانا پکایا ایک دن کسی نے کھانا پکایا تسی بھی پکایا کرو اپنے مولوی دا ساڈا تا تسی پکانا ہے میں مان جو ہے تسی لیکن کھانے پکایا کرو اپنے مولویاں دے پیارے ایک مقتدی نے کھانا پکایا میرا نبی عالم کھانا پکایا کھانا کی ہو جا پکایا برائلر نہیں پکایا داز دور نہیں پکائی وی آئی پی کھانا پکایا بٹیرے شکار کر کے تتر پکایا دیسی گیا پا کے آئی تو ڈاکٹر بھی آن دے دیسی نہ کھایا جے لے دیسی کھا دیا جے مرنے تو مران دے اسی الحمدللہ دیسی کھانے پینڈو لوگ ہیں نا اسی تو کوئی نہیں مرے مرنا تو اور جڑا بندہ گیو دے سے کھاندہ مردہ مرے پیا کہ ایڈے کمڑے ڈاکٹر ہیں دیسی نہ کھاؤ ایک ڈاکٹر کہنے لگا دیسی مرگا نہ کھاؤ برائلر کھاؤ اے ڈاکٹر اللہ جانے کیڑے مولا کی چوایا کھا جنہوں اتنی سمجھ کوئی نہیں وہ آندہ برائلر سے حالانکہ اللہ معاف کرے اے بیمار نہیں آ رہا پیارے دوستو میرے بھائیو اس نوجوان نے کھانا پکایا تے نبی دے گھر لے کے آیا تے میرے نبی دعا کرنے لگے کی دعا کیتی ہے اللہ جویں کھانا بڑا آلہ ہے جڑا تیری پوری مخلوق دے وچوں تینوں پیارا تے آلہ لگ دے او ہنے ہنے میرے بوے تے آوے تے میں دروازہ کھولنا میرے نال رال کے کھانا کھاوے اور نبی نے اللہ نو ٹیلی فون کر چھڑے آئے دعا مانگ دیتی ہے انتظار میرا نبی کر رہے ہے اجے گھڑیاں دے ترائے چار منٹی گزرے آن دروازہ کھڑکیا میرا نبی سمجھ رہے آن دیکھا کھانا آیا ہے جدو دروازہ کھولیا تے میرے علی آ گیا بلے پیارے بھائیو میرے دوستو ذرا غور کریا ہے ایک دن پیارے عمر رضی اللہ تعالیٰ عنہ
حضرت عمر رضی اللہ تعالیٰ عنہ دا زمانہ ہے، پیارے عمر ایک فیصلہ کیتا ایک عورت دے بارے چ، توجہ کرو، ایک عورت دے بارے فیصلہ ہو گیا، پیارے عمر رضی اللہ تعالیٰ عنہ فرمایا اس عورت نو میدان چ لے آ کے زمین چ گڑ کے انو پتھر مار مار کے مار چھڈو۔ کون بولے؟ عمر دے سامنے 9 فٹ قد جوان دا، آنکھ ایڈی موٹی ہے، این جدو بھر کے ویندے آن لوگاں تے درو پاؤنا ہی پاؤنا ہے، ساری دنیا ابلیس تو ڈرے، ابلیس عمر تو ڈرے، گونگیو سبحان اللہ کتھے گئی ہے؟ ہائے وہے عمر ہے، ساری دنیا ڈرے ابلیس تو، پر عمر تو ابلیس ڈرے؟ جیڑی گلی دے وچ ایک واری عمر نو ویکھیا ابلیس نے، ساری عمر اس گلی دے اندر دوبارہ ابلیس آیا نہیں۔ انگریز نے ایویں نہیں لکھیا ایک عمر مسلمان نے چور آ جاندا، ساری دنیا دے اندر اسلام تو علاوہ کوئی مذہب نہ ہوندا۔ تمہیں یارو مبارک ہو عمر ابن خطاب آیا، تمہیں یارو پچھلا نعرہ نہیں ایڈا چنگا، تمہیں یارو مبارک ہو عمر ابن خطاب آیا، خدا سے میں نے مانگا تھا دعاؤں کا جواب آیا، وہ آیا ہے تو آنے دو بچھا دو پل کے رگوں پر، وہ آیا ہے تو آنے دو بچھا دو پل کے رگوں پر، وہ پہلا سا نہیں لگتا نہ کرو شک نگاہوں پر، وہ آیا ہے نہ جانے کو خدا کا انتخاب آیا۔ او جدو عمر آیا ہے آدھا کتھے پڑھنی ہے، اگر لوگ کے پڑھ لی ہے، کہتے میرے مسلمانوں والا سواد کی ہے، بیت اللہ دو کھلوایا میرے عمر نے، قیامت تک بیت اللہ دے اندر جتنیاں نمازاں پڑھی دیاں رسین او تھوانو بھی ثواب مل سی میرے عمر نو بھی مل سی۔ انہاں نے سیلا توڑیاں بیت اللہ دیا، میرے اسلام لانے سے یہ چھپ کر کیوں عبادت ہو، پڑھیں گے آج کعبہ میں وہ روکے جس کی طاقت ہو، اڑا دوں گا مسر اس کا کفر کا جو نواب آیا۔ تمہیں یارو مبارک ہو عمر ابن خطاب آیا، شجاعوں کا شجاع آیا، شجاعت نے سلامی دی فحاشی پر زوال آیا، شرافت نے سلامی دی جبر ٹوٹا مٹی ظلمت عدل کا یا آفتاب آیا۔ حضرت عمر اندے اس عورت نو گڑ کے زمین چ مار دیتا جائے، گناہ کیے، اس عورت دی شادی ہوئی آئی اج 6 مہینے گزرے آنے نو بچہ ہویا، ایندا مانا ہے بچہ غلط ہے، ایندا نہیں ہے، ساری دنیا میدان چائی کھلی ہے کوئی بولدا نہیں، کیویں کوئی بولے؟ عمر دا رو بھی بڑا ہے، ایک ملک دا بادشاہ نہیں، 13 ملک دا بادشاہ عمر ہے، جے سبحان اللہ اچھی آ جائے تے دسا۔ ایک بولیا سی، کون بولیا ہے؟ اہل بیت بولیا ہے، اہل بیت سبحان اللہ، پتہ نہیں کدو بولنا تسی، ایک واری گج وج کے بول، میرے عمر دے سامنے کوئی نہیں بولیا، ایک بولیا جندہ نا علی ہے۔ حضرت علی رضی اللہ تعالیٰ عنہ آگے آدھے عمر جی
ਪੁੱਛਣਾ ਚਾਹੁੰਦਾ ਇਸ ਔਰਤ ਨੂੰ ਕਟਾਰੇ ਚ ਕਿਉਂ ਲਿਆਂਦਾ ਗਿਆ ਹੈ? ਅਖੇ ਇਸ ਔਰਤ ਨੂੰ 6 ਮਹੀਨਿਆਂ ਤੋਂ ਬਾਅਦ ਬੱਚਾ ਹੋਇਆ, ਅਜੇ ਨਿਕਾਹ ਹੋਏ ਨੂੰ 6 ਮਹੀਨੇ ਗੁਜ਼ਰੇ ਆਣ। ਕਹਿੰਦੇ ਅਗਰ ਇਹੋ ਗੁਨਾਹ ਹੈ, ਐ ਪਿਆਰੇ ਅਮੀਰ ਉਲ ਮੋਮਿਨੀਨ ਸੁਣ ਲਓ, ਫਿਰ ਔਰਤ ਗਲਤ ਨਹੀਂ ਹੈ, ਤੁਹਾਡਾ ਮੌਕਫ ਸਹੀ ਨਹੀਂ ਹੈ। ਅੱਖ ਚੱਖ ਪਾ ਕੇ 13 ਮੁਲਕਾਂ ਦਾ ਬਾਦਸ਼ਾਹ ਉਮਰ ਹੈ, ਉਹਨੂੰ ਕਾਇਮਾਤ ਕੀਤੀ ਹੈ ਮੇਰੇ ਹੈਦਰ ਅਲੀ ਨੇ। ਅਲੀਆਂ ਦਾ ਉਮਰ 13 ਮੌਕਫ ਠੀਕ ਨਹੀਂ ਤੇ ਸਾਡੇ ਬਾਦਸ਼ਾਹਾਂ ਵਰਗਾ ਉਮਰ ਹੁੰਦਾ, ਫੜ ਲਓ ਹੋਣੀ ਸੀ, ਨਾ ਸੋਚਣਾ ਨਾ ਸਮਝੋ, ਫੜ ਫੜ ਫੜ। ਕੀ ਗੁਨਾਹ ਹੈ ਮੇਰੇ ਬਜ਼ੁਰਗਾਂ ਦਾ? ਹਰ ਰੋਜ਼ ਨਜ਼ਰਬੰਦੀ, ਹਰ ਰੋਜ਼ ਪਰੇਸ਼ਾਨੀ। ਪਿਆਰੇ ਦੋਸਤੋ, ਮੇਰੇ ਭਾਈਓ, ਜ਼ਰਾ ਤਵੱਜੋ ਕਰਿਆ ਹੈ, ਤਵੱਜੋ ਕਰਿਆ ਹੈ। ਪਿਆਰਾ ਉਮਰ ਆਉਂਦਾ ਹੈ, ਓ ਮੇਰਾ ਸੋਹਣਾ ਅਲੀ, ਓ ਮੇਰਾ ਯਾਰ ਅਲੀ, ਅਗਰ ਮੇਰਾ ਮੌਕਫ ਸਹੀ ਨਹੀਂ, ਮੇਰਾ ਮੌਕਫ ਠੀਕ ਕਰ ਦੇ। ਯਾ ਸੋਹਣੇ ਨਬੀ ਦੀ ਹਦੀਸ ਪੜ੍ਹ ਤੇ ਯਾ ਕੁਰਾਨ ਪੜ੍ਹ। ਇੱਥੇ ਸੁਬਾਨਲਾ ਚਾਹੀਦਾ, ਪਰ ਤੁਹਾਡੀ ਸੁਬਾਨਲਾ ਮੁਲਤਾਨ ਹੈ। ਉੱਚੀ ਬੋਲੋ, ਹੱਦ ਖੜਾ ਕਰਕੇ ਬੋਲੋ। ਸੁਣਨ ਅਲੀ ਆਇਓ, ਫਿਰ ਢਿੱਲੇ ਕਿਉਂ ਪੈ ਗਏ ਹੋ? ਉੱਚੀ ਬੋਲੋ। ਪਿਆਰਾ ਅਲੀ ਆਉਂਦਾ ਹਾਏ, ਇਹ ਉਮਰ, ਇਹ ਜਿਤਣਾ ਮਜਮਾ ਆਇਆ ਇਹਨੂੰ ਬਿਠਾ ਦੇ, ਤੁਸੀਂ ਵੀ ਬਹਿ ਜਾਓ, ਮੈਂ ਅੱਲਾ ਦਾ ਕੁਰਾਨ ਪੜੂੰਗਾ। ਹਾਲਾਂਕਿ ਉਮਰ ਉਹ ਹੈ, 14 ਮਕਾਮ ਐਸੇ ਕੁਰਾਨ ਚ ਹਨ ਜਿਹੜੇ ਉਮਰ ਦੀ ਸਲਾਹ ਤੇ ਉਤਰੇ। ਪਰ ਗੈਰਾ ਮੁਫਸਰ ਕੁਰਾਨ ਮੇਰਾ ਅਲੀ ਵੀ ਹੈ, ਆਦਾ ਕੁਰਾਨ ਚ ਆਇਆ, ਜਿਹੜਾ ਫੈਸਲਾ ਉਮਰ ਦੇ ਰਿਹਾ ਹੈ ਗਲਤ ਹੈ, ਜਿਹੜਾ ਫੈਸਲਾ ਕੁਰਾਨ ਦਾ ਉਹ ਠੀਕ ਹੈ। ਇਤਨੀ ਜਦੋਂ ਗੱਲ ਹੋਈ, ਜਰਾ ਗੌਰ ਨਾਲ ਸੁਣਿਆ, ਪਚੀਦਾ ਗੱਲ ਹੈ, ਔਖੀ ਜੀ ਗੱਲ ਹੈ, ਸਮਝ ਨਹੀਂ ਆਉਣੀ। ਮੈਂ ਚਲਾ ਗਿਆ ਤਾਂ ਪਿੱਛੇ ਆਖੋ ਪਤਾ ਨਹੀਂ ਮੌਲਵੀ ਆਉਂਦਾ ਕੀ ਸੀ। ਉਹ ਹੁਣੇ ਤਵੱਜੋ ਕਰ ਲਓ, ਪਿਆਰੇ ਅਲੀ ਨੇ ਫਰਮਾਇਆ ਕੁਰਾਨ ਪੜੂੰਗਾ ਕੁਰਾਨ। ਫਾਰੂਕ ਬਹਿ ਗਿਆ ਅਦਾਲਤ, ਫਾਰੂਕੀ ਦੇ ਅੰਦਰ ਹੈਦਰੀ, ਸੋਹਣਾ ਹੈਦਰ ਕੁਰਾਨ ਪੜ ਰਿਹਾ। ਨਹੀਂ ਨਹੀਂ, ਇਹਦੀ ਦਾੜੀ ਹੋਣੀ, ਦਾੜੀ ਵਾਲਾ ਬਣਦਾ ਹੀ ਨਹੀਂ ਇੱਥੇ, ਮੌਨ ਹੁੰਦਾ ਕਦੀ ਨਾ ਜਾਂਦਾ। ਬਹਿ ਗਿਆ, ਬਹਿ ਗਿਆ, ਬੜੀ ਗੱਲ ਤੋਜੋ। ਪਿਆਰੇ ਦੋਸਤੋ, ਮੇਰੇ ਭਾਈ, ਉਹਦਾ ਨਾ ਗੌਰ ਕਰਿਆ, ਤੋਜੋ ਤੋਜੋ, ਸੁਭਾਨ ਨਾ ਪੜੋ ਉੱਚੀ। ਇਤਨੀ ਜਦੋਂ ਗੱਲ ਹੋਈ ਤੇ ਮੇਰਾ ਉਮਰ ਆਂਦਾ ਅਲੀ ਕੁਰਾਨ ਸੁਣਾ, ਹੁਣ ਕੁਰਾਨ ਸੁਣਾਇਆ ਜਾ ਰਿਹਾ ਹੈ। ਫਰਮਾਇਆ ਸਲਾਸੂ ਨਾ ਸ਼ਹਰਾ, ਸਾਰੀਆਂ ਤਾਂ ਨਹੀਂ ਪੜ੍ਹਨਾ। ਕੁਰਾਨ ਨੇ ਦੱਸਿਆ ਕਿ ਔਰਤ ਦੋ ਮੁੱਦਤਾਂ ਆਉਂਦੀਆਂ, ਇੱਕ ਮੁੱਦਤ ਹਮਲ ਦੀ ਹੈ, ਇੱਕ ਮੁੱਦਤ ਦੁੱਧ ਪਿਲਾਵਣ ਦੀ ਹੈ। ਇਹਨਾਂ ਦੋਨਾਂ ਮੁੱਦਤਾਂ ਨੂੰ ਜਦੋਂ ਜਮ੍ਹਾਂ ਕਰੋਗੇ, ਸਲਾਸੂ ਨਾ ਸ਼ਹਰਾ, 30 ਮਹੀਨੇ ਬਣੇਗੀ ਮੁੱਦਤ, 30 ਮਹੀਨੇ। ਤੇ ਦੁੱਧ ਪਿਲਾਵਣ ਦੀ ਮੁੱਦਤ ਕਿੰਨੀ ਹੈ? ਹੌਲਈ ਮੁੱਦਤ, 2 ਸਾਲਾਂ ਦੇ ਮਹੀਨੇ ਕਿੱਡੋ, ਇਹ ਨਿਕਲਣਗੇ 24 ਮਹੀਨੇ। ਪਿਆਰਾ ਅਲੀ ਆਉਂਦਾ ਉਮਰ, ਅਜੇ ਹੁਣੇ ਹੁਣੇ ਬੱਚਾ ਜੰਮਿਆ, ਅਜੇ ਸੌਰਤ ਨੇ ਦੁੱਧ ਪਿਲਾਇਆ ਨਹੀਂ ਹੈ,
ਤੇ ਦੁੱਧ ਪਿਲਾਉਣ ਦੀ ਮੁੱਦਤ 2 ਸਾਲ ਹੈ। 2 ਸਾਲਾਂ ਦੇ ਮਹੀਨੇ 24 ਬਣਦੇ ਨੇ, 3 ਮਹੀਨਿਆਂ ਚੋਂ 24 ਕੱਢੋ, ਬਾਕੀ 6 ਮਹੀਨੇ ਰਹਿ ਗਏ। 6 ਮਹੀਨਿਆਂ ਦਾ ਬੱਚਾ ਪੈਦਾ ਹੋਵੇ, ਕੁਰਾਨ ਦਾ ਇਹ ਹਲਾਲੀ ਹੈ। ਉੱਚੀ ਕਹੋ ਮੈਨੂੰ ਪਤਾ, ਤੁਹਾਨੂੰ ਸਮਝ ਕੋਈ ਨੀ ਆਈ। ਆ ਜਿਹੜੇ ਮੌਲਵੀ ਬੈਠੇ ਇਹਨਾਂ ਦੇ ਕੋਲ ਸੁਭਾਅ ਪੁੱਛ ਲਿਆ, ਤੁਹਾਨੂੰ ਨਹੀਂ ਸਮਝ ਆਈ ਤੇ ਮੇਰਾ ਕੀ ਗੁਨਾਹ ਹੈ? 3 ਮਹੀਨਿਆਂ ਦੇ ਵਿੱਚੋਂ 24 ਮਹੀਨੇ ਕੱਢੋ, ਕਿੰਨੇ ਬਾਕੀ ਰਹਿ ਗਏ? 6 ਮਹੀਨੇ। 6 ਮਹੀਨਿਆਂ ਦੀ ਮੁੱਦਤ ਬੱਚਾ ਜੰਮ ਪਵੇ, ਕੁਰਾਨ ਦਾ ਹਲਾਲੀ ਹੈ। ਜਦੋਂ ਇਹ ਇਲਮੀ ਗੱਲ ਕੀਤੀ ਮੇਰਾ ਯਾਰ ਅਲੀ ਨੇ, ਤੇ ਹਜ਼ਰਤ ਉਮਰ ਦੀ ਗੱਲ ਵੀ ਸੁਣਨ ਵਾਲੀ ਹੈ, ਸੁਭਾਨਲਾ ਚਾਹੀਦਾ। ਹਜ਼ਰਤ ਉਮਰ ਬੋਲਿਆ, ਫਾਰੂਕ ਬੋਲਿਆ, ਫਾਰੂਕ ਬੋਲਿਆ ਹੈਦਰ ਦੇ ਬਾਰੇ ਮੈਂ ਕੀ ਆਦੇ ਨੇ, ਲੌਲਾ ਅਲੀਉਲ ਲਹਲਕ ਉਮਰ। ਉਹ ਲੋਗੋ, ਇਸ ਔਰਤ ਨੂੰ ਬਰੀ ਕਰ ਦਿਓ, ਕੁਰਬਾਨ ਜਾਵਾਂ ਅਲੀ ਤੇਰੀ ਸ਼ਾਨ, ਤੂੰ ਆਇਆ ਏ ਤੇ ਮੇਰਾ ਇਮਾਨ ਬਚ ਗਿਆ ਏ, ਔਰਤ ਦੀ ਜਾਨ ਬਚ ਗਈ ਏ। ਜੇ ਤੂੰ ਨਾ ਆਉਂਦਾ ਮੈਂ ਫੈਸਲਾ ਕਰ ਛੱਡਣਾ ਸੀ, ਕਿਤੇ ਉਮਰ ਹਲਾ ਕਿ ਨਾ ਹੋ ਜਾਂਦਾ। ਲੌਲਾ ਅਲੀ ਲਹਲਾ ਕਾ ਉਮਰ, ਇਹ ਸ਼ਾਨ ਹੈ ਮੇਰੇ ਅਲੀ ਦਾ। ਪਿਆਰੇ ਦੋਸਤੋ, ਮੇਰੇ ਭਾਈਓ, ਤਵੱਜੋ ਕਰਿਆ, ਹਸਨ ਹੁਸੈਨ ਦੀ ਗੱਲ ਸੁਣੀ ਨੀ ਨਾ? ਇਹ ਗੱਲ ਮੈਂ ਵੀ ਸੁਣਾਵਾਂ, ਸੁਭਾਨ ਲਾ, ਕੋਈ ਨਹੀਂ, ਸੁਭਾਨ ਲਾ, ਉੱਚੀ ਚਾਹੀਦਾ। ਘੋੜੇ ਰੋਮਣ ਨਾਲ ਚੁੱਪ ਚੰਗੀ ਏ, ਜਾਂ ਬਲੋਚਾਂ ਨਾਲ ਯਾਰੀ ਨਹੀਂ ਸੀ ਲਾਣੀ? ਉੱਚੀ ਆਖੋ ਸੁਭਾਨ ਅੱਲਾ। ਪਿਆਰੇ ਉਮਰ ਰਜ਼ੀ ਅੱਲਾਹ ਤਾਲਾ ਨੂੰ ਜੁਮਾ ਪੜਾ ਰਹੇ ਹਨ, ਜੁਮਾ ਵਲਵਲਾ ਅੰਗੇਜ਼ ਖਿਤਾਬ ਹੈ। ਕੀ ਆਂਦਾ? ਆ ਲੁਕਮੇ ਨਹੀਂ ਚੰਗੇ, ਜੇ ਲੁਕਮੇ ਦੇਣੇ ਨੇ ਤੇ ਆਪ ਆ ਜਾਓ, ਸਹੀ ਨਾ? ਇਹ ਲੁਕਮੇ ਦੇਣੇ ਸੌਖਣ ਪੁੱਤਰ, ਇੱਥੇ ਆਉਣਾ ਔਖਾ। ਪਿਆਰੇ ਦੋਸਤੋ, ਮੇਰੇ ਭਾਈ, ਉਹਦਾ ਗੌਰ ਕਰਿਆ, ਵਲਵਲਾ ਅੰਗੇਜ਼ ਖਿਤਾਬ ਕਰਦੇ ਆਣ ਉਮਰ। ਲੋਕ ਮਸੀਤ ਚਾਹ ਰਹੇ ਆਣ ਜੁਮਾ ਸੁਣਨ ਵਾਸਤੇ। ਮਸਜਿਦ ਦਾ ਜਿਹੜਾ ਵੱਡਾ ਗੇਟ ਆ ਨਾ ਬਾਹਰਲਾ, ਉੱਥੇ 3 ਬੱਚੇ ਜਮ੍ਹਾਂ ਹੋ ਗਏ, 3 ਬੱਚੇ ਜਮ੍ਹਾਂ ਹੋ ਗਏ। ਇੱਕ ਬੱਚੇ ਦਾ ਨਾਮ ਹਸਨ, ਕੋਈ ਤੁਹਾਨੂੰ ਮਾਸ਼ਾਅੱਲਾ ਚੰਗੀ ਆਦਤ ਹੈ ਨਾ, ਗੁੱਚੀ ਸੁਭਾਨ ਅੱਲਾਹ, ਮੈਂ ਤਾਂ ਲੱਗਦਾ ਕਿਆਮਤ ਨੂੰ ਪੜਸੋ ਜਦੋਂ ਅਸੀਂ ਮਰ ਗਏ। ਉੱਚੀ ਬੋਲੋ ਸੁਭਾਨ ਅੱਲਾਹ। ਮੈਨੂੰ ਤੇ ਗੌਰ ਸ਼ੱਕ ਹੈ, ਤੁਹਾਡੇ ਇਲਾਕੇ ਸੁਭਾਨ ਅੱਲਾਹ ਸੁਭਾਨ ਅੱਲਾਹ ਬੋਲ ਨਹੀਂ ਵਿਕਦੀ? ਇਹਦਾ ਦਰਜਾ ਬਹੁਤ ਹੈ, ਕਹਿੰਦਾ ਤਾਂ ਤੂੰ ਨਹੀਂ ਹੈ, ਦਰਜਾ ਬੜਾ। ਇੱਕ ਬੱਚੇ ਦਾ ਨਾਮ ਹਸਨ, ਇੱਕ ਬੱਚੇ ਦਾ ਨਾਮ ਹੁਸੈਨ, ਤੀਸਰੇ ਬੱਚੇ ਦਾ ਨਾਮ ਅਬਦੁੱਲਾ ਬਿਨ ਉਮਰ। 2 ਜਨਤੀ ਸ਼ਹਿਜ਼ਾਦੇ ਆਣ, ਪਿਆਰੇ ਨਬੀ ਦੇ ਨਵਾਸੇ ਆਣ। ਮੇਰਾ ਨਬੀ ਅਕਸਰ ਹਸਨ ਹੁਸੈਨ ਨੂੰ ਚੁੰਮਦੇ ਵੀ ਆਣ ਤੇ ਸੁੰਘਦੇ ਵੀ ਆਣ। ਇੱਕ ਦਿਨ ਸਿਆਬਾ ਪੁੱਛਦੇ ਨੇ, ਸੋਹਣਿਓ ਬੱਚਿਆਂ ਨੂੰ ਚੁੰਮੀ ਦਾ ਸੁੰਘੀ ਦਾ ਤਾਂ ਨਹੀਂ? ਫਰਮਾਇਆ, ਤੁਹਾਡੇ ਫੁੱਲ ਗੁਲਾਬ ਦੇ, ਮੇਰੇ ਫੁੱਲ ਦੋ ਹਸਨ ਹੁਸੈਨ। ਨਬੀ ਦੇ 2 ਫੁੱਲ ਹਸਨ ਹੁਸੈਨ ਨੇ। ਆਹਾ, ਪਤਾ ਨਹੀਂ ਉਹ ਕਿੱਥੇ ਨੇ ਵਾਬੀ, ਜਿਹੜੇ ਨਬੀ ਅਹਿਲ ਬੈਤ ਨੂੰ ਮੰਨਦੇ ਨਹੀਂ। ਮੈਂ ਤਾਂ ਪਰੇਸ਼ਾਨ ਹਾਂ, ਉਹ ਪਤਾ ਨਹੀਂ ਵਾਬੀ ਕਿਹਦੇ ਹਨ ਜਿਹੜੇ ਨਹੀਂ ਮੰਨਦੇ।
ਮੈਂ ਵਾਪੀ ਆ ਕੇ ਨਹੀਂ ਮੰਨੀ ਬੈਠਾ ਕਿ ਨਹੀਂ ਸੱਚੀ ਗੱਲ। ਜਿਹੜਾ ਅਹਿਲੇ ਬੈਤ ਨੂੰ ਨਹੀਂ ਮੰਨਦਾ ਮੈਂ ਉਹਨੂੰ ਮੁਸਲਮਾਨ ਹੀ ਨਹੀਂ ਮੰਨਦਾ। ਪਿਆਰੇ ਦੋਸਤੋ ਜ਼ਰਾ ਗੌਰ ਕਰਿਆ, ਇਹ ਤਿੰਨੇ ਬੱਚੇ ਜਮ੍ਹਾਂ ਹੋਏ, ਯਕਦਮ ਮੇਰਾ ਹੁਸੈਨ ਬੋਲਿਆ ਕੀ ਆਦੇ ਨੇ, ਉਹ ਭਾਈ ਜਾਨ ਸੁਣ ਲੈ ਤੇ ਅਬਦੁੱਲਾ ਬਿਨ ਉਮਰ ਤੂੰ ਵੀ ਸੁਣ ਲੈ, ਆਹ ਜਿਹੜਾ ਬੰਦਾ ਜੁਮਾ ਪੜ੍ਹਾ ਰਿਹਾ ਕੌਣ ਪੜ੍ਹਾ ਰਿਹਾ ਸੀ? ਖਤਾਬ ਦਾ ਬੇਟਾ ਉਮਰ ਜੁਮਾ ਪੜ੍ਹਾ ਰਿਹਾ ਹੈ। ਇਹ ਬੜਾ ਵੱਡਾ ਬੰਦਾ ਹੈ, ਬੜਾ ਪਿਆਰਾ ਜੁਮਾ ਪੜ੍ਹਾ ਰਿਹਾ ਹੈ, ਬੜਾ ਇਹਦਾ ਦੁਨੀਆ 'ਚ ਰੋਬ ਹੈ, ਬੜੀ ਇਹਦੀ ਸ਼ਾਨ ਹੈ। ਲੇਕਿਨ ਇੱਕ ਗੱਲ ਸੁਣ ਲਓ, ਇਹ ਹੈ ਤੇ ਅਹਿਲੇ ਬੈਤ ਦਾ ਗੁਲਾਮ, ਇਹ ਗੱਲ ਸੁਣ ਕੇ ਇਬਨ ਉਮਰ ਨੂੰ ਤਕਲੀਫ ਹੋਈ ਕਿ ਮੇਰੇ ਪਿਓ ਨੂੰ ਇਹਨਾਂ ਬੱਚਿਆਂ ਆਖਿਆ ਸਾਡਾ ਗੁਲਾਮ। ਮੇਰਾ ਪਿਓ ਤਾਂ ਸਾਰੀ ਉਮਰ ਗੁਲਾਮੀ ਕੀਤੀ ਨਹੀਂ, ਪਿਓ ਦੇ ਬਾਰੇ ਚ ਪੁੱਤ ਨੂੰ ਕਾਵੜਾ, ਲੇਕਿਨ ਚੂਕੇ ਜੁਮਾ ਸੀ ਉਹਨਾਂ ਫਿਰ ਕਾਵੜ ਮਨਾਈ ਨਹੀਂ, ਚੁੱਪ ਕਰਕੇ ਮਸੀਤ ਦੇ ਦਾਖਲ ਹੋ ਗਏ। ਜੁਮਾ ਪੜਾ ਕੇ ਲੋਕ ਚਲੇ ਗਏ ਆਪਣੇ ਘਰਾਂ ਦੇ ਅੰਦਰ, ਪਿਆਰੇ ਉਮਰ ਖਤੀਬੇ ਆਜ਼ਮ ਉਹ ਵੀ ਘਰ ਚਲੇ ਗਏ। ਆ ਮੋਮੈਂਟ ਜਦੋਂ ਬੰਦਾ ਖੁਤਬਾ ਦੇ ਲੈਂਦਾ ਨਾ ਤਾਂ ਫਿਰ ਉਹਨੂੰ ਥਕਾਵਟ ਆਉਂਦੀ, ਉਹ ਬਰਚਾਰ ਪਾਈ ਤੇ ਲੇਟੇ ਪਿਆ, ਸੁੱਤੇ ਪਿਆ, ਮਤਲਬ ਰੈਸਟ ਕਰ ਰਿਹਾ। ਇਬਨ ਉਮਰ ਘਰ ਗਿਆ ਤਾਂ ਪੂਜੀ ਅੱਜ ਇੱਕ ਗੱਲ ਸੁਣੀ ਹੈ ਤੇ ਪਰੇਸ਼ਾਨੀ ਬੜੀ ਆਈ ਹੈ। ਗੱਲ ਇਹ ਕਿ ਤੁਹਾਡੇ ਬਾਰੇ ਦੇ ਅੰਦਰ ਕਿਸੇ ਬੱਚੇ ਨੇ ਆਖਿਆ ਹੈ ਕਿ ਉਮਰ ਤੇ ਸਾਡਾ ਗੁਲਾਮ ਹੈ। ਇਹ ਗੱਲ ਸੁਣ ਕੇ ਨਾ ਹਜ਼ਰਤ ਉਮਰ ਨੂੰ ਤਾਂ ਚੜੀ ਨੁੱਕਾ ਵੇੜ, ਉੱਠ ਕੇ ਬਹਿ ਗਿਆ, ਅੱਖਾਂ ਸੁਰਖ ਹੋ ਗਈਆਂ। ਆਂਦਨ ਬੇਟਾ ਕੌਣ ਆਂਦਾ ਮੈਂ ਗੁਲਾਮ ਹਾਂ? ਕੌਣ ਹੋ? ਅਖੇ ਮੈਂ ਦਰਵਾਜ਼ੇ 'ਚ ਆਇਆ, ਜੁਮਾ ਤੁਸੀਂ ਪੜ੍ਹਾ ਰਿਹਾ ਹੋ ਤੇ ਹਸਨੋ ਹੁਸੈਨ ਰਜ਼ੀ ਅੱਲਾਹ ਤਾਲਾ ਨੁਮਾ ਇਹ ਬੱਚੇ ਵੀ ਜੁਮਾ ਪੜ੍ਹਨ ਵਾਸਤੇ ਆ ਰਹੇ ਹਨ। ਇਹਨਾਂ ਆਖਿਆ ਇਹ ਹੈ ਤੇ ਬੜਾ ਵੱਡਾ ਆਦਮੀ, ਲੇਕਿਨ ਹੈ ਤੇ ਸਾਡਾ ਅਹਿਲੇ ਬੈਤ ਦਾ ਗੁਲਾਮ। ਅੱਛਾ, ਹਸਨੋ ਹੁਸੈਨ ਨੇ ਆਖਿਆ ਉਮਰ ਸਾਡਾ ਹੈ ਤੇ ਗੁਲਾਮੀ, ਅੱਖਾਂ 'ਚੋਂ ਅਣਸੂ ਜਾਰੀ ਹੋ ਗਏ, ਜਿਹੜੀਆਂ ਲਾਲ ਅੱਖਾਂ ਹੋ ਗਈਆਂ ਉਹ ਬਦਲ ਗਈਆਂ, ਨਾਲ ਰੋਵਣ ਲੱਗ ਗਏ ਉਮਰ ਫਬਕਾ ਉਮਰ, ਉਮਰ ਰੋਈ ਜਾ ਰਿਹਾ ਤੇ ਥੋੜ੍ਹੀ ਦੇਰ ਬਾਅਦ ਆਉਂਦਾ ਉਹ ਪਿਆਰੇ ਬੇਟੇ ਜਲਦੀ ਕਰ ਕਾਗਜ਼ ਮੰਗਵਾ ਤੇ ਕਲਮ ਮੰਗਵਾ ਤੇ ਜਾ ਕੇ ਉਹਨਾਂ ਦੇ ਕੋਲ ਸਾਈਨ ਕਰਵਾ ਕੇ ਲੈ ਆ। ਆਪਣੇ ਹੱਥ ਨਾਲ ਹਸਨ ਵੀ ਸਾਈਨ ਕਰੇ, ਹੁਸੈਨ ਵੀ ਸਾਈਨ ਕਰੇ ਤੇ ਉਮਰ ਕੋਲੋਂ ਉਹ ਲੈ ਕੇ ਤਹਿਰੀਰ ਲੈ ਕੇ ਆ। ਜਦੋਂ ਤਹਿਰੀਰ ਆ ਗਈ ਤੇ ਮੇਰਾ ਸੋਹਣਾ ਉਮਰ ਆਪਣੇ ਬੇਟਿਆਂ ਨੂੰ ਕਹਿੰਦਾ, ਉਹ ਮੇਰੇ ਬੱਚਿਓ, ਅਗਰ ਮੈਂ ਤੁਹਾਡੀ ਜ਼ਿੰਦਗੀ ਦੇ ਅੰਦਰ ਅੱਲਾ ਨੂੰ ਪਿਆਰਾ ਹੋ ਜਾਵਾਂ ਤੇ ਆਏ ਤਾਰੀਰ ਮੇਰੀ ਕਬਰ ਦੇ ਅੰਦਰ ਮੇਰੇ ਕਫਣੇ 'ਚ ਰੱਖ ਦੇਵੇ ਆਏ, ਜਦੋਂ ਕਿਆਮਤ ਦਾ ਦਿਨ ਆਏਗਾ ਮੈਂ ਆਖਾਂਗਾ ਹੁਣ ਤੇਰਾ ਜੰਨਤ ਦੇ ਦੇ, ਤੇਰੇ ਅਹਿਲੇ ਬੈਤ ਨੇ ਮੈਨੂੰ ਆਪਣੇ ਹੱਥ ਨਾਲ ਆਪਣਾ ਗੁਲਾਮ ਲਿਖਿਆ ਹੈ। ਕਿਆ ਸ਼ਾਨ ਹੈ ਹਸਨੂ ਹੁਸੈਨ ਦੀ, ਤੇ ਹਸਨੂ ਹੁਸੈਨ ਹੈਣ ਕੌਣ? ਮੇਰੇ ਅਲੀ ਦੇ ਲਖਤੇ ਜਿਗਰ ਨੇ। ਕਿਸੇ ਦਾ ਬੇਟਾ ਸ਼ਾਨ ਵਾਲਾ ਹੋ ਜਾਏ, ਸ਼ਾਨ ਅੱਬੂ ਦੀ ਹੁੰਦੀ ਹੈ। ਹਾਏ ਪਿਆਰੇ ਅਲੀ ਰਜ਼ੀ ਅੱਲਾਹ ਤਾਲਾ ਨੂੰ ਇੱਕ ਗੱਲ ਹੋਰ ਸੁਣਾਵਾਂ ਜੇ ਸੁਭਾਨ ਅੱਲਾਹ ਚਾਹੀਦਾ। ਕੈਸਰੋ ਕਿਸਰਾ ਦੇ ਅੰਦਰ ਜੰਗ ਹੋਈ, ਬਾਦਸ਼ਾਹ ਜਿਹਦਾ ਐਡਾ ਵੱਡਾ ਤਾਜ ਸੀ ਕਿ ਉਸ ਤਾਜ ਦੀਆਂ ਲੜੀਆਂ ਸੰਗਲਾਂ ਨਾਲ ਬੰਨੀਆਂ ਜਾਂਦੀਆਂ, ਸੰਗਲਾਂ ਨਾਲ, ਤੇ ਉਹ ਤਾਜ ਉਹਦੇ ਸਿਰ 'ਤੇ ਹੁੰਦਾ ਤੇ ਬੜਾ ਕੀਮਤੀ ਤਾਜ ਸੀ ਸੋਨੇ ਦਾ। ਪਿਆਰੇ ਉਮਰ ਨੇ ਆਖਿਆ ਇੱਕ ਵਕਤ ਆਏਗਾ ਇਹ ਤਾਜ ਮੇਰੇ ਯਾਰ ਤੇਰੇ ਆਪਣੇ ਪੈਰਾਂ ਥੱਲੇ ਰੌਂਦਣਗੇ। ਉਹ ਰੌਂਦਿਆ ਗਿਆ, ਸੁਭਾਨ ਅੱਲਾਹ ਚੰਨੂ ਹੈ, ਅੱਲਾਹ ਜਾਣੇ ਕਿਦਾਂ ਨਿਕਲਣੀ, ਵੇਖੀ ਜਾਂਦਣ ਵੇਖੀ ਜਾਂਦਣ, ਜਿਵੇਂ ਬਾਲ ਹੋਵੇ ਸਾਰੇ ਦਿਨ ਉੱਚੀ ਬੋਲੋ, ਮੇਰੀ ਤਕਰੀਰ ਢਿੱਲਾਪਨ ਨਹੀਂ ਜਾਇਜ਼।
ਬੁਲਾਓ ਨਾ ਬੁਲਾਓ ਕੋਈ ਗੱਲ ਨਹੀਂ, ਬੁਲਾਉਣਾ ਤਾਂ ਤੈ ਟੋ ਕੇ ਬੁਲਾਉਣਾ ਨੇ, ਉੱਚੀ ਬੋਲੋ। ਉਹ ਫਿਰ ਤਾਜ ਰੌਂਦਿਆ ਗਿਆ, ਉਸ ਬਾਦਸ਼ਾਹ ਦੀ ਜਿਹੜੀ ਲੜਕੀ ਆਈ ਉਸ ਵਕਤ ਕੈਸਰੋ ਕਿਸਰਾ ਦੇ ਅੰਦਰ, ਇਤਨੀ ਖੂਬਸੂਰਤ ਲੜਕੀ ਕੋਈ ਨਹੀਂ ਹੋਰ, ਉਹ ਲੌਂਡੀ ਬੜੀ, ਉਹ ਮੁਸਲਮਾਨਾਂ ਦੇ ਕਬਜ਼ੇ ਚ ਆਈ ਮਾਲੇ ਗਨੀਮਤ ਮੇ। ਪਿਆਰੇ ਉਮਰ ਨੇ ਫਰਮਾਇਆ, ਮੇਰੇ ਸਿਆ ਪਾਈਓ ਦੱਸੋ ਆ ਖੂਬਸੂਰਤ ਲੜਕੀ ਕਿਨੂੰ ਫੱਬਦੀ ਹੈ? ਆਂਦੇ ਨੇ ਇਹ ਤਾਂ ਸਾਡੇ ਉਮਰ ਨੂੰ ਫੱਬਦੀ ਹੈ। ਤੇ ਉਮਰ ਆਂਦਾ ਨਹੀਂ ਨਹੀਂ ਇਹ ਮੈਨੂੰ ਨਹੀਂ ਫੱਬਦੀ, ਇਹ ਲੜਕੀ ਉਹਨੂੰ ਫੱਬਦੀ ਹੈ ਜਿੰਦਾ ਚਿਹਰਾ ਮੇਰੇ ਮੁਹੰਮਦ ਵਰਗਾ ਹੈ, ਜਿੰਦੀ ਸ਼ਾਨ ਇਤਨੀ ਹੈ ਕਿ ਜੰਨਤ ਦੀਆਂ ਸਾਰੀਆਂ ਜਨਤਾਂ ਦਾ ਸਰਦਾਰ ਪਿਆਰਾ ਹੁਸੈਨ ਹੈ, ਇਹ ਹੁਸੈਨ ਨੂੰ ਫੱਬਦੀ ਹੈ। ਮੇਰੇ ਉਮਰ ਨੇ ਉਹ ਲੜਕੀ ਬਾਦਸ਼ਾਹ ਦੀ ਲੌਂਡੀ ਬਣਾ ਕੇ ਪਿਆਰੇ ਹੁਸੈਨ ਨੂੰ ਦਿੱਤੀ ਹੈ। ਪਿਆਰੇ ਦੋਸਤੋ ਮੇਰੇ ਭਾਈਓ, ਕਿਆ ਸ਼ਾਨ ਹੈ, ਉੱਚੀ ਬੋਲੋ। ਆਏ ਹਾਏ, ਮੇਰੇ ਨਬੀ ਨੇ ਫਰਮਾਇਆ ਕੱਲ ਇੱਕ ਐਸੇ ਬੰਦੇ ਨੂੰ ਝੰਡਾ ਦਿੱਤਾ ਜਾਏਗਾ ਜਿਹਦੇ ਹੱਥ ਤੇ ਖੈਬਰ ਫਤਿਹ ਹੋ ਜਾਏਗਾ। ਬੁਖਾਰੀ ਮੇਰੇ ਵੈਤ, ਤੇ ਉਹ ਅੱਲਾ ਨੂੰ ਵੀ ਪਿਆਰ ਹੈ ਤੇ ਨਬੀ ਨੂੰ। ਰਾਤ ਸਿਆਬਾ ਨੂੰ ਨੀਂਦ ਹੀ ਨਹੀਂ ਆਈ, ਅਗਲੀਆਂ ਅਗਲੀਆਂ ਸਫ਼ਾ ਤੇ ਬਹਿ ਗਏ। ਜਦੋਂ ਨਵੀਂ ਮਿੰਬਰ ਤੇ ਬਹਿ ਕੇ ਸਿਆਬਾ ਨੂੰ ਵੇਖਿਆ ਤੇ ਕਈ ਸਿਆਬੀ ਨਾ, ਤੇ ਮੈਨੂੰ ਅਹਿਸਾਸ ਮਿਲ ਸੀ ਪਿਆਰੇ ਨਬੀ ਨੇ ਨਜ਼ਰਾਂ ਮਾਰੀਆਂ, ਨਜ਼ਰਾਂ ਮਾਰੀਆਂ, ਨਜ਼ਰਾਂ ਮਾਰੀਆਂ। ਸਾਰੇ ਬੜੇ ਬੜੇ ਜੰਗਜੂ ਬੈਠੇ ਆਣ, ਪਿਆਰੇ ਨਬੀ ਨੇ ਫਰਮਾਇਆ ਆਈ ਅਲੀ, ਮੇਰਾ ਅਲੀ ਕਿੱਥੇ ਹੈ? ਸਿਆਬਾ ਨੇ ਆਖਿਆ ਸੋਹਣਾ ਅਲੀ ਬਿਮਾਰ ਹੈ, ਇਤਨੀ ਤਰ੍ਹਾਂ ਦੇ ਅੱਖਾਂ ਨੂੰ ਕਿ ਤੁਰ ਨਹੀਂ ਸਕਦੇ, ਜਾਓ ਜਾਓ ਦੋ ਬੰਦੇ ਲੈ ਕੇ ਆਓ। ਸਾਰੇ ਸਿਆਬਾ ਆਪੇ ਆਏ ਇਹ ਇਜਾਦ ਲੈਣ ਵਾਸਤੇ, ਪਰ ਅਲੀ ਆਪੇ ਨਹੀਂ ਆਏ, ਮੇਰੇ ਨਬੀ ਨੇ ਬੁਲਾਏ, ਮੇਰੇ ਨਬੀ ਨੇ ਬੁਲਾਏ। ਅਲੀ ਦੀ ਵਾਰੀ ਆਈ, ਮੇਰਾ ਨਬੀਆਂ ਦਾ ਭਾਵੇਂ ਬਿਮਾਰ ਹੈ, ਬੁਲਾਓ। ਜਦੋਂ ਬੁਲਾਏ ਗਏ ਇਸ ਮਕਾਮ ਤੇ ਅਲੀ ਨੂੰ ਚਾਰ ਇਜਾਜ਼ ਮਿਲੇ ਆਣ। ਇੱਕ ਇਜਾਜ਼ ਇਹ ਕਿ ਖੁਦ ਬੁਲਾਇਆ ਮੇਰੇ ਨਬੀ ਨੇ, ਦੂਆ ਇਜਾਜ਼ ਕਿ ਮੇਰੇ ਨਬੀ ਨੇ ਲੱਭ ਲਾਇਆ ਅਲੀ ਦੇ ਬਿਮਾਰ ਅੱਖਾਂ ਤੇ, ਦੋ ਇਜਾਜ਼। ਤੀਸਰਾ ਇਜਾਜ਼ ਕਿ ਫਰਮਾਇਆ ਫੜ ਝੰਡਾ ਲਈ। ਚੌਥਾ ਇਜਾਜ਼ ਕਿ ਤੇਰੇ ਹੱਥ ਤੇ ਖੈਬਰ ਫਤਿਹ ਹੋਏਗਾ। ਤੇ ਪੰਜਵਾਂ ਇਜਾਜ਼, ਦੁਨੀਆ ਮੰਨ ਗਈ ਕਿ ਅਲੀ ਅੱਲਾ ਦਾ ਵੀ ਪਿਆਰਾ ਹੈ ਤੇ ਨਬੀ ਦਾ ਵੀ ਪਿਆਰਾ। ਇਹ ਸ਼ਾਨ ਹੈ, ਉੱਚੀ ਬੋਲੋ, ਬੜੀ ਸ਼ਾਨ ਹੈ। ਮੈਂ ਹੁਣ ਕਿੱਥੇ ਕਿੱਥੇ ਬੋਲਾਂ ਜਾਂ ਕੀ ਕਰਾਂ? ਆਖਿਰ ਉਹਦਾ ਵਨ ਅਲਹਮਦੁਲਿਲਾਹ ਰੱਬਿਲ ਆਲਮੀਨ। ਮੰਨੀਏ ਰੱਬ ਦੀ ਰਜ਼ਾ, ਮੰਨੀਏ ਰੱਬ ਦੀ ਰਜ਼ਾ, ਸਭ ਜਾਣਦਾ ਖੁਦਾ, ਨਹੀਂ ਕਿਸੇ ਨੂੰ ਪਤਾ ਕੱਲ ਕੀ ਹੋਵਣਾ। ਹੋਵੇ ਰੱਬ ਨੂੰ ਜਬਾਣਾ, ਲਿਖਿਆ ਪਾਸੇ ਨਹੀਂ ਉਹ ਜਾਣਾ, ਭਾਵੇਂ ਜਿਹੜਾ ਕੋਈ ਸਿਆਣਾ ਹੋ ਜਾਂਦੀ ਹੈ ਖਤਾ, ਨਹੀਂ ਕਿਸੇ ਨੂੰ ਪਤਾ ਕੱਲ ਕੀ ਹੋਵਣਾ। ਭਾਈ ਰੱਬ ਕੋਲੋਂ ਡਰੀਏ, ਭਾਈ ਰੱਬ ਕੋਲੋਂ ਡਰੀਏ, ਉੱਚਾ ਦਮ ਨਾ ਪੇ ਭਰੀਏ, ਕੋਈ ਮਾਣ ਨਾ ਪੇ ਕਰੀਏ, ਨਹੀਂ ਜੱਟ ਦਾ ਵਿਸਾ
ਨਹੀਂ ਕਿਸੇ ਨੂੰ ਪਤਾ ਕੱਲ ਕੀ ਹੋਵਣਾ ਹੈ। ਰੱਬ ਮਰਜ਼ੀ ਕਰਿੰਦਾ, ਰੱਬ ਮਰਜ਼ੀ ਕਰਿੰਦਾ ਉਹ ਤੇ ਬਾਦਸ਼ਾਹੀ ਦਿੰਦਾ, ਚਾਹੇ ਤਖਤ ਸਟਿੰਦਾ ਉਹਨੂੰ ਕੀ ਪਰਵਾਹ, ਨਹੀਂ ਕਿਸੇ ਨੂੰ ਪਤਾ ਕੱਲ ਕੀ ਹੋਵਣਾ। ਆਵੇ ਹੁਕਮ ਇਲਾਹੀ ਜਦੋਂ ਮੌਤ ਦਾ ਹੁਕਮ ਆ ਜਾਂਦਾ, ਮੁੜ ਅੰਮੀ ਦੇ ਦੁਆਵਾਂ ਵੀ ਬੇਅਸਰ, ਅੱਬੂ ਦੀਆਂ ਦੁਆਵਾਂ ਵੀ ਬੇਅਸਰ। ਇੱਕ ਪਾਸੇ ਸੱਤਰ ਵਲੀ ਦੁਆ ਕਰੇ, ਇੱਕ ਪਾਸੇ ਬੁੱਢੀ ਮਾਂ ਦੁਆ ਕਰੇ। ਵਲੀਆਂ ਨਾਲੋਂ ਪਹਿਲੇ ਦੁਆ ਮਾਂ ਦੀ ਕਬੂਲ ਹੁੰਦੀ ਹੈ। ਅੱਜ ਦੁਆਵਾਂ ਦੇ ਅਸਰ ਮੁੱਕ ਗਏ, ਅੱਜ ਫੂਕੇ ਤੇ ਮੰਤਰ ਵੀ ਮੁੱਕ ਗਏ, ਅੱਜ ਦਵਾਈਆਂ ਤੇ ਟੀਕੇ ਤੇ ਬੋਤਲਾਂ ਤੇ ਫਿੱਕੀਆਂ ਵੀ ਅਸਰ ਮੁਕਾ ਗਈਆਂ। ਜਦੋਂ ਜ਼ਿੰਦਗੀ ਦੀਆਂ ਡੋਰਾਂ ਕੱਟੀਆਂ ਮੰਜਨ, ਫਿਰ ਕਿਸੇ ਦਾ ਵੀ ਫੂਕਾ ਯਾਦ ਦਵਾਈ ਬੇਅਸਰ ਹੋ ਜਾਂਦੀ ਹੈ। ਉਹ ਮੌਤ ਦਾ ਇਲਾਜ ਕੋਈ ਨਹੀਂ। ਆਵੇ ਹੁਕਮ ਇਲਾਹੀ ਜਾਂਦੀ ਪੇਸ਼ਨ ਕਾਈ, ਕੰਮ ਦੇਵੇ ਨਾ ਦਨਾਈ। ਬੰਦਾ ਦਨਾ ਬੜਾ, ਅੱਜ ਦਨਾਈ ਵੀ ਕੰਮ ਨਾ ਆਈ, ਅੱਜ ਦਨਾਈ ਵੀ ਕੰਮ ਨਾ ਆਈ, ਅੱਜ ਦਵਾਈ ਵੀ ਕੰਮ, ਕੋਈ ਹਿੱਲਾ ਕੰਮ ਨਹੀਂ ਆਉਂਦਾ। ਆਵੇ ਹੁਕਮ ਇਲਾਹੀ ਜਾਂਦੀ ਪੇਸ਼ਨ ਕਾਈ, ਕੰਮ ਦੇਵੇ ਨਾ ਦਨਾਈ। ਸੋਹਣੇ ਰੱਬ ਦੇ ਸਿਵਾ ਨਹੀਂ ਕਿਸੇ ਨੂੰ ਪਤਾ ਕੱਲ ਕੀ ਹੋਵਣਾ। ਵਾਲਾ ਮੁਹੰਮਦ ਕਮਾ ਸੱਲੇ ਤਾਲਾ ਇਬਰਾਹੀਮ ਵਾਲਾ ਇਬਰਾਹੀਮ ਇਨਕਾ ਹਮੀਦ ਮਜੀਦ, ਅੱਲਾਹੁਮ ਬਾਰਕ ਅਲਾ ਮੁਹੰਮਦ ਵਾਲਾ ਮੁਹੰਮਦ ਕਮਾ ਬਾਰਕ ਤਾਲਾ ਇਬਰਾਹੀਮ ਵਾਲਾ ਇਬਰਾਹੀਮ ਇਨਕਾ ਹਮੀਦ ਮਜੀਦ। اللهم انا نسالك بانك انت الله لا اله الا انت الاحد الصمد الذي لم يلد ولم يولد ولم يكن له كفوا احد. اللهم اشف مرضانا ومرضى المسلمين، اللهم اشف مرضانا ومرضى المسلمين، اللهم عافنا في بدننا، اللهم عافنا في بصرنا، اللهم عافنا في سمعنا. لا اله الا انت يا الله جتنے آئے صاحب دی حاضری قبول فرما. اللہ جو دنیا تو چلے گئے انہاں دے ਉਹਨਾਂ ਦੀ ਕਬਰ ਨੂੰ ਜੰਨਤ ਦਾ ਟੁਕੜਾ ਬਣਾ। ਭਾਈ ਅਬਦੁੱਲਾ ਦੀ ਸੱਸ ਫੌਤ ਹੋਈ ਹੈ, ਜਿਹਦੇ ਵਜ੍ਹਾ ਤੋਂ ਪ੍ਰੋਗਰਾਮ ਹੋਇਆ। ਅੱਲਾ ਉਹਨਾਂ ਦੀ ਸੱਸ ਪਾਕ ਨੂੰ ਜੰਨਤ ਨਸੀਬ ਫਰਮਾ। ਅੱਲਾ ਉਹਨਾਂ ਦੀ ਕਬਰ ਨੂੰ ਜੰਨਤ ਦਾ ਟੁਕੜਾ ਬਣਾ। ਯਾ ਅੱਲਾ ਜੋ ਵੀ ਦੁਨੀਆ ਤੋਂ ਚਲੇ ਗਿਆ ਉਹਨਾਂ ਦੀਆਂ ਕਬਰਾਂ ਨੂੰ ਜੰਨਤ ਦਾ ਬਾਗ ਬਣਾ। ਯਾ ਅੱਲਾ ਜਦੋਂ ਅਸੀਂ ਦੁਨੀਆ ਤੋਂ ਜਾਵੀਏ ਸਾਨੂੰ ਕਲਮਾ ਨਸੀਬ ਫਰਮਾ। ਯਾ ਅੱਲਾ ਮੁਲਕ ਪਾਕਿਸਤਾਨ ਦੀ ਹਿਫਾਜ਼ਤ ਫਰਮਾ। ਪੂਰੀ ਦੁਨੀਆ ਦੇ ਮੁਲਕਾਂ ਦੇ ਅੰਦਰ ਪਾਕਿਸਤਾਨ ਨੂੰ ਅਮਨ ਦਾ ਗਹਿਵਾਰਾ ਬਣਾ। ਯਾ ਅੱਲਾ ਪਾਕ ਆਰਮੀ ਦੀ ਹਿਫਾਜ਼ਤ ਫਰਮਾ। ਯਾ ਅੱਲਾ ਪਾਕ ਆਰਮੀ ਦੀ ਹਿਫਾਜ਼ਤ ਫਰਮਾ। ਯਾ ਅੱਲਾ ਜਿੰਨੇ ਖੁਫੀਆ ਅਦਾਰੇ ਮੁਲਕ ਵਾਸਤੇ ਕੰਮ ਕਰ ਰਹੇ ਸਭ ਅਦਾਰਿਆਂ ਦੀ ਹਿਫਾਜ਼ਤ ਫਰਮਾ। ਯਾ ਅੱਲਾ ਪਾਕਿਸਤਾਨ ਦੀ ਹਿਫਾਜ਼ਤ ਫਰਮਾ, ਪਾਕਿਸਤਾਨੀਆਂ ਦੀ ਹਿਫਾਜ਼ਤ ਫਰਮਾ। ਯਾ ਅੱਲਾ ਸ਼ਾਨੇ ਅਹਿਲੇ ਬੈਤ ਸੁਣਨ ਦੀ ਤੌਫੀਕ ਨਸੀਬ ਫਰਮਾ, ਸੁਣਾਵਣ ਦੀ ਵੀ ਤੋਫੀਕ ਨਸੀਬ ਫਰਮਾ। ਅੱਲਾ ਅਹਿਲੇ ਬੈਤ ਨਾਲ ਪਿਆਰ ਕਰਨ ਦੀ ਤੋਫੀਕ ਨਸੀਬ ਫਰਮਾ। ਵਸੱਲ ਅੱਲਾਹੁ ਤਾਲਾ ਅਲਾ ਖੈਰ ਖਲਕੇ ਮੁਹੰਮਦ ਵ ਆਲਿਹੀ ਵ ਅਸਹਾਬੀ ਵਾਲੀ ਬੈਠੇ।